खालसा वाहे गुरु फतेह। तो सारी संगत का अज के प्रोग्राम में स्वागत है जी। सब तो पहला क्षमा मंगते हैं कि सा मनमोहन सिंह जी जिन्होंने आज शब्द विचार करनी सी वो नैटवर्क प्रॉब्लम करके ज्वाइन नहीं कर सके और इस चक्कर जी साढ़े 9 मिनट जोड़े ने पहले खराब हो चुके हैं, उसकी आपसों एक बार फिर क्षमा मंगते। तो अज जरा भी हरजीत सिंह जी ने 1947 तो बाद पंजाबी सूबे का मोर्चा या बाकी जड़े रिलेटड और सबजैक्ट्स ने उन्होंने बारे सानू विस्तार शायद काफ़ी समय तो दस रहे हैं। कल भी वो जिथे उन्होंने छड़िया सी उन्होंने बेनती उस तो अगे किया जाए कि पंजाबी सूबे के मोर्चे में हालांकि असं कल भी जिमें जड़ियाँ गल इंसीडेंट्स सुने ने वो किन्ने हिरदे विदक ने कि छोटे छोटे बच्चों तक किसी माफ़ नहीं किया गया। तो एक बड़ा जबरदस्त जड़ा कारा सीगा गोमेंट वालों, परंतु जड़ा सिख सिदकी सिख ने उन्होंने सिरड़ जड़ा वो नाल उस तरह निभदा रहा जो कि सिख किरदार का होना चाहिए। तो आओ आप देखिए कि साढ़े नाल की बीतिया सरकार की कर दिया रही हैं। हरजीत सिंह जी इस अगे चालू करेंगे, उन्होंने बेनती है कि शुरू करो जी। वाहिगुरु जी का खालसा वाहिगुरु जी की फतह। ओंकार सतनाम करता पुरख निर्भउ निर्वैर अकाल मूरत अजूनी सैवं गुरप्रसाद। वाहगुरु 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 जी का खालसा सम्मानयोग गुरु सवारियो सिख इतिहास दे पन्ने आप जी नाल सांझे कर रहा हाँ जिन्होंने असीं पंजाब दा इतिहास भी कह के याद करते हाँ। जिहड़े पन्नियां विच मास्टर तारा सिंह जी संत फतेह सिंह जी दे मरण वर्तना की गल शुरू होंदी है और जिहड़े पन्नियां विच सिखां दे अंदर फुट दा बीज बीजिया गया मास्टर तारा सिंह जी की चढ़त को खत्म करने के लिए कई प्लैनिंग हुई हैं, कई साजिशां रचियां गई हैं। तो उस विचार की गलबात असीं कर रहे हैं। तो अज दे जो इतिहास कल आपां खत्म किया सी वो संत फतेह सिंह का वर्त जदों खत्म हुंदा है 9 जनवरी 1960 नूं उत्थों अगों इतिहास की शुरुआत करांगे। असल विच मास्टर तारा सिंह दे लंबा समा जेल विच धर्मशाला दी जेल विच रहन करके उन्हां दे खिलाफ विरोधी धिर ने कोई साजिशां शुरू कर दित्तियां। मास्टर तारा सिंह जी दी अगवाई जां लीडरशिप दे उत्ते सवाल खड़ने शुरू कीते। इसे वास्ते ही जिद्दन मास्टर तारा सिंह जी ने लैक्चर करन दे लई मंजी साहब गुरुद्वारे खड़े होए तां उन्हां दे अगेंस्ट मुर्दाबाद दे नारे जिहड़े सी ओह लगे और फतेह सिंह जिहड़े वर्त खत्म करके आए थे उन्होंने जिंदाबाद के नारे लाए गए। अगले दिन फिर मास्टर तारा सिंह जी ने हथियारबंद आदमियों की देखरेख में एक जलसा होया जिथे मास्टर तारा सिंह जी ने लैक्चर किया। पटियारा उमरा नंगल उन्होंने नाल सी। दरअसल मास्टर तारा सिंह के विरोधी धड़े की गिणी मिथी चाल सी। गिणी मिथी चाल 11-14 जनवरी दोबारा फिर मुक्तसर के उत्ते कराई गई जदों माघी का दिहाड़ा मनाया जाता है उत्थे मुक्तसर दे विच उत्थे फिर मास्टर तारा सिंह के खिलाफ नारेबाजी जिहड़ी सी कीती गई। इस बार सरदार भरपूर सिंह जी ने मास्टर जी नूं गल कही कि मास्टर जी ये सारा ड्रामा तुहाडी हेठी कराउण लई ते फतेह सिंह नूं अपना वर्त छड के सुरखरू कराने के लिए मोर्चा कमेटी वालों रचा गया है। जिहड़ी मोर्चा कमेटी नहीं सी चाहती कि उन्हां कोलों कोई पुछगिछ की जाए तुहाडे बाहर आने के नाल मोर्चा कमेटी की अहमियत घट जानी है। वो अपनी चौधर नूं बरकरार रखने के लिए संत फतेह सिंह दे क्योंकि उन्होंने नाल गांढी साढ़ी लगी हुई है वो कमेटी उन्हें बनाई सी कि उन्हों सुरखरू कराने लिए उन्हें वर्त छड दिता है और तुहानू बदनाम करने के लिए ये सारी साजिश रची गई है।
16 जनवरी 1961 की ट्रिब्यून अखबार के एक खबर छपदी है कि मास्टर तारा सिंह जी ने जो ये सारी साजिश का पता लगा तो उन्होंने जिहड़ी मोर्चा कमेटी सी उहदे कोलों पिछला सारा हिसाब मंग लिया कि लियाओ पैसे का हिसाब दिओ सारा हिसाब दिओ। ये ऐसा सवाल सी मास्टर तारा सिंह जी नूं ऐसी सट मारी गई उन्होंने उत्ते सारे दे मूंह बंद हो गए क्योंकि मोर्चा कमेटी डर गई इस हमाम च सारे नंगे सन पैसों का हिसाब रखा किसी ने कोई नहीं सारिया के बदनामी होने का डर सी इस करके उन्होंने अपने मूँह जोड़े से बंद कर ले। अगले दिन ही 16 जनवरी 1961 अकाली दल की एक वर्ग कमेटी की मीटिंग कर ली तो मास्टर तारा सिंह उत्ते पूरे भरोसे का मता जोड़ा सी पास कर दिता। मास्टर तारा सिंह जी की ये जी ये बनाई हुई हिसाब मंगन की गल सी बड़े पाए तो पई सट टिकाने पर वजी क्योंकि हिसाब किताब इस तरह से गोल कला काम ही चली जाता सी ये भी नहीं सी पता पैसा आया कि पैसा गया कितने। ये पैसे का जो हिसाबवाद की गल आती है हमेशा फुट का कारण बनती है और बड़िया बड़िया संस्थावान इस हिसाब किताब डुब जाए हैं और संस्थावान दुफाड़ पैदा हो जाती और बड़े बड़े दल जोड़े टुट जाते हैं। तो मीटिंग दे ने फतेह वर्त छाने के लिए जी अकाली दल की वर्किंग कमेटी की मीटिंग हुई उस संत फतेह सिंह का वर्त छाने लिए मास्टर तारा सिंह जी की वड्याई भी की गई सराहना भी की गई तो मास्टर जी दे विरुद्ध जोड़ा प्रचार किया गया वो भी निंदा इस मते दे विच इस मते दे विच की गई भाव वो खिलाफ भी एक मता जोड़ा सी पास किया गया। फिर फुट का बीज तो बीजा जा चुका सी 21 जनवरी पंचमी का एक समागम से जिन बसंत पंचमी कहते हैं संगत ने हरचरण सिंह हड्यारे सुनने का इनकार कर दिया। उधर प्रताप सिंह कैरों ने कहना शुरू कर दिया कि काली मोर्चा हम फेल हो गया। मास्टर तारा सिंह ने एक गलत जहा बयान देता कि मोर्चा मुहत्तल करने का मतलब है कि एक समझौता ना कि एक प्रोग्राम छड़ना मोर्चे वास्ते जदोजहद जारी रखी जाएगी। इत्थे एक बयान जिहड़ा सी कमजोरी वाला बयान जिहा जापदा है जिहड़ा उस सोच विचों निकलिया जां किवें होया किवें नहीं होया ये तां गुरु दीआं गुरु जाणे जां बयान देण वाले जाणन पर यह बयान कमजोरी वाला जापदा सी इहदे विचों कमजोरी नजर आउंदी सी। इन्हां बयानां दा अर्थ यह निकलदा सी कि इस मोर्चे विचों अजे कुछ नहीं मिलिया जिहड़ा मोर्चा पंजाबी सूबे दा चलाया मुअत्तल करता जां पेंडिंग करता जां पोस्टपोन करता ये कुछ नहीं मिलिया। नाल ही मास्टर तारा सिंह ने कम्यूनिस्टा के स्वतंत्र पार्टी के नाल पंजाबी सूबे की मंग संबंधी फिर गलबात शुरू की। इन सारिया गलों ने अकाली दल को काफ़ी नुकसान पहुँचाया। जन सिंह ने ऐलान कर दिता उदो जन सिंह होंगी सी बीजेपी नहीं सी होंगी कि वह अकाली दल नाल एक पक्षी समझौते का विरोध करनगे। उन्हें ऐलान करता भी जे सेंटर गवर्नमेंट कोई भी समझौता करती है तो असी जिहड़ा उहदा विरोध करांगे। ये सोच शुरू तो रही है ये जी सोच है सिख विरोधी सोच ये अज भी नहीं अज भी यह कुछ ही हो रहा उदो भी यह कुछ ही चलता सी। इन्होंने पंजाब में अपनी माँ बोली बदल ली पंजाबी की थां ते हिंदी नूं लिखा दिता। ये सोच जी है ये शुरू तो इदा की चलती आई है गुरु काल वेले भी चलती रही हुण भी यह सोच इस तरह चलती है जिहड़ी कौम दे लई बड़ी नुकसान दे साबित होगी हो रही है तो होएगी। साढ़े आगुआं नूं शायद इह गल दी समझ नहीं कि भाई भाई कह के जिहड़ा कतल किया जाता वह बड़ा लै डुबदा है। दुश्मन का पता हुंदा सामने दुश्मन खड़ा है उहदा पता हुंदा पर भाई भाई कह के जिहड़ा साडियां लत्तां नूं वढ दे तां फिर उहदे लई पैरां ते खड़ा होना बड़ा मुश्किल जिहा हो जाता है। कुछ इहो जिहा हालत अज साडी कौम नाल फिर वापर रही है। कैरों वालों अकाली दल नूं कमजोर करन दीआं जिहड़ियां तकरीरां से उन्हें शुरू कर दित्तियां इहदा कारण की सी भी अकाली दल की जिहड़ी वर्किंग कमेटी के मैंबर सन वह कैरों के नाल भी उन्हां दे नाल सांझ पत्ती सी कैरों के नाल भी उन्हां दी जान पछाण चंगी सी। मोर्चा कमेटी जिहड़ी बनाई गई सी मोर्चा वह सारी की सारी तकरीबन कैरों नूं खबरां पहुँचाती सी रिपोर्ट सारी दे दिंदी सी हर खबर प्रताप सिंह कैरों को पहुंचा दी जाती। तो 29 मई मोर्चे वाले दिन तो छेती बाद ही
केंद्रीय सिख अजायब घर विच एक टैलीफोन लग्या सी बखरे जे थां ते, जिथे सिर्फ इको आदमी स्रोता मुताबक उहदा नाम शायद मैं पूरा कन्फर्म नहीं कर सकता पर नाम सतबीर सिंह दी वर्त सकदा सी। ਇਹ ਗੱਲ ਹੀ ਗੱਲ ਇਹ ਕਹਿੰਦੇ ਸਨ ਕਿ ਇੱਥੋਂ ਕੈਰੋ ਨੂੰ ਇਤਲਾਹ ਦੇ ਕੇ ਉਸ ਤੋਂ ਸਲਾਹ ਮਸ਼ਵਰਾ ਲਿਆ ਜਾਂਦਾ ਹੈ। ਹਰਗੁਰਨ ਅਨਾਦ ਸਿੰਘ ਮੁਤਾਬਕ ਵਰਕਿੰਗ ਕਮੇਟੀ ਅਤੇ ਮੋਰਚਾ ਕਮੇਟੀ ਚਲਾਉਣ ਵਾਲਿਆਂ ਵਿੱਚੋਂ ਬਹੁਤੇ 80 ਰੁਪਏ ਤੋਂ ਲੈ ਕੇ 1000 ਰੁਪਏ ਮਹੀਨਾ ਤਨਖਾਹ ਪਾਉਣ ਵਾਲੇ ਮੁਖਬਰ ਸਨ। ਹੁਣ ਇਹ ਹਰਗੁਰਨ ਅਨਾਦ ਸਿੰਘ ਦੀ ਇੱਕ ਬਿਆਨ ਆਉਂਦਾ ਹੈ। ਇੱਥੋਂ ਮੈਂ ਬੇਨਤੀ ਕੀਤੀ ਸੀ ਵੀ ਇਤਿਹਾਸ ਦੇ ਕਾਲੇ ਦੌਰ ਜਿਹੜਾ ਸ਼ੁਰੂ ਹੁੰਦਾ ਹੈ, ਜਿਹੜਾ ਪੰਜਾਬ ਦੇ ਇਤਿਹਾਸ ਜਾਂ ਸਿੱਖ ਇਤਿਹਾਸ ਜਾਂ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਇਹ ਕਾਲਾ ਦੌਰ ਜਿਹਾ ਸ਼ੁਰੂ ਹੁੰਦਾ ਹੈ। ਮੋਰਚਾ ਕਮੇਟੀ ਦੇ ਮੈਂਬਰਾਂ ਦੇ ਉੱਤੇ ਵੀ 80 ਰੁਪਏ ਤੋਂ ਲੈ ਕੇ 1000 ਰੁਪਇਆ ਮਹੀਨਾ ਦੀ ਤਨਖਾਹ ਲੈ ਕੇ ਇਹ ਸਰਕਾਰ ਦੇ ਮੁਖਬਰ ਨੇ ਸਰਕਾਰ ਤੋਂ ਪੈਸਾ ਲੈਂਦੇ ਹਨ, ਇਹੋ ਜਿਹੇ ਇਲਜ਼ਾਮ ਜਿਹੜੇ ਸੀ ਉਸ ਵੇਲੇ ਵੀ ਲੱਗਣੇ ਸ਼ੁਰੂ ਹੋ ਗਏ। ਇਹ ਕਈ ਵਾਰ ਤਾਂ ਸੁਣਾਉਣ ਲੱਗਿਆ ਵੀ ਆਪਣੇ ਆਪ ਨੂੰ ਵੀ ਸ਼ਰਮ ਜੀ ਆਉਂਦੀ ਹੈ ਵੀ ਸਾਡੇ ਕੌਮ ਦੇ ਵੱਡੇ ਵੱਡੇ ਆਗੂ ਜਿਹੜੇ ਹਨ ਇੰਨੇ ਕੁ ਪੈਸਿਆਂ ਦੇ ਉੱਤੇ ਹੀ ਆਪਣਾ ਕਿਰਦਾਰ ਦੇ ਦਿੰਦੇ ਹਨ। ਇੱਕ ਪਾਸੇ ਸਾਡਾ ਕਿਰਦਾਰ ਕਿੱਡਾ ਵੱਡਾ ਸੀ ਤੇ ਦੂਜੇ ਪਾਸੇ ਆਪਣੇ ਆਪ ਨੂੰ ਆਗੂ ਕਹਾਉਣ ਵਾਲੇ ਜਿਹੜੇ ਹਨ ਆਪਣੇ ਕਿਰਦਾਰ ਦਾ ਸੌਦਾ ਕਿਵੇਂ ਕਰਦੇ ਰਹੇ, ਇਹ ਕਈ ਵਾਰੀ ਇਤਿਹਾਸ ਸੁਣਾਉਣ ਲੱਗਿਆਂ ਵੀ ਜਿਹੜੀ ਸ਼ਰਮ ਆਉਂਦੀ ਹੈ। ਖੈਰ ਇਤਿਹਾਸ ਹੈ, ਸੁਣਾਉਣਾ ਪਵੇਗਾ, ਜੋ ਵਾਪਰਿਆ ਉਹਦੇ ਤੋਂ ਸਿੱਖਿਆ ਲੈਣ ਦੀ ਲੋੜ ਹੁੰਦੀ ਹੈ। ਮਾਸਟਰ ਤਾਰਾ ਸਿੰਘ ਕਾਂਗਰਸ ਤੋਂ ਦੂਰ ਰਹਿਣ ਵਾਲੇ ਆਗੂ ਜਿਹੜੇ ਸਨ ਉਹ ਜੇਲ੍ਹ ਸਨ, ਪਰ ਪਿੱਛੋਂ ਉਹਨਾਂ ਦੇ ਜਿਹੜੀ ਜੇਲ੍ਹ ਤੋਂ ਵਿੱਚ ਜਦੋਂ ਮਾਸਟਰ ਤਾਰਾ ਸਿੰਘ ਜੇਲ੍ਹ ਸਨ ਤਾਂ ਇੱਕ ਪਲਾਨ ਬਣਾ ਲਿਆ ਗਿਆ ਤਾਂ ਮੋਰਚਾ ਕਮੇਟੀ ਨੇ ਫਤਿਹ ਸਿੰਘ ਨੂੰ ਆਪਣੇ ਵੱਸ 'ਚ ਕਰ ਲਿਆ, ਜਿਹੜਾ ਸੰਤ ਫਤਿਹ ਸਿੰਘ ਨੂੰ ਕਿਹਾ ਜਾਂਦਾ। ਸ਼ਾਇਦ ਇਹ ਕਹਿ ਲਈਏ ਵੀ ਉਹਨੂੰ ਫਤਿਹ ਸਿੰਘ ਨੂੰ ਆਪਣੇ ਵਰਗਾ ਹੀ ਬਣਾ ਲਿਆ ਗਿਆ ਹੋਵੇ, ਜਿਹੜੇ ਸਰਕਾਰ ਦੇ ਨਾਲ ਰਲ ਮਿਲ ਕੇ ਅੱਟੀ ਸੱਟੀ ਲਾ ਕੇ ਚੱਲਣਾ ਚਾਹੁੰਦੇ ਸਨ। ਹੁਣ ਖਤਰਾ ਇਹ ਪੈਦਾ ਹੋ ਗਿਆ ਵੀ ਇਹ ਮੋਰਚੇ ਤੋਂ ਬਾਅਦ ਅਕਾਲੀ ਦਲ ਜਿਹੜਾ ਹੈ ਉਹ ਫੁੱਟ ਪੈਦਾ ਹੋ ਜਾਏਗਾ, ਇਹ ਖਤਰਾ ਪੈਦਾ ਹੋ ਗਿਆ। ਜੇਲ੍ਹ 'ਚ ਜਾਣ ਵਾਲੇ ਤੇ ਜੇਲ੍ਹ ਤੋਂ ਬਾਹਰ ਰਹਿਣ ਵਾਲੇ ਸਾਰੇ ਆਗੂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ, ਇੱਕ ਦੂਜੇ ਦੇ ਵਿਰੋਧੀ ਬਣ ਗਏ। ਦਰਬਾਰ ਸਾਹਿਬ 'ਚ ਬੈਠ ਕੇ ਇਹ ਕੀਤੀਆਂ ਹਰਕਤਾਂ ਦੇ ਕਰਕੇ ਉਹਨਾਂ ਦੇ ਰਾਜ ਖੁੱਲ੍ਹਣ ਦੇ ਡਰ ਤੋਂ ਮਾਸਟਰ ਤਾਰਾ ਸਿੰਘ ਦੇ ਵਿਰੋਧੀ ਹੋ ਗਏ ਵੀ ਜਿਹੜੀਆਂ ਹਰਕਤਾਂ ਇਹ ਮੋਰਚੇ ਦੇ ਦੌਰਾਨ ਦਰਬਾਰ ਸਾਹਿਬ ਮੰਜੀ ਸਾਹਿਬ ਬਹਿ ਕੇ ਕਰਦੇ ਰਹੇ ਤੇ ਉਹਨਾਂ ਹਰਕਤਾਂ ਦਾ ਜਦੋਂ ਪਾਜ ਖੁੱਲ੍ਹ ਜਾਏਗਾ, ਮਾਸਟਰ ਤਾਰਾ ਸਿੰਘ ਜੇ ਬਾਕ ਆਗੂ ਹੈ ਉਹ ਜਦੋਂ ਪਾਜ ਖੁੱਲ੍ਹੇਗਾ ਤੇ ਇਹ ਸਾਡਾ ਸਾਰਾ ਜ਼ਿੰਦਗੀ ਦਾ ਕੀਤਾ ਕਿਰਾਇਆ ਖੂਹ 'ਚ ਪੈ ਜਾਏਗਾ। ਉਹਨਾਂ ਨੇ ਫਿਰ ਵਿੱਚੋਂ ਵਿੱਚ ਹੀ ਮਾਸਟਰ ਤਾਰਾ ਸਿੰਘ ਦੀ ਵਿਰੋਧਤਾ ਸ਼ੁਰੂ ਕਰਤੀ। ਇਹ ਮਾਹੌਲ 6 ਫਰਵਰੀ ਨੂੰ ਮਾਸਟਰ ਤਾਰਾ ਸਿੰਘ ਤੇ ਫਤਿਹ ਸਿੰਘ ਦਿੱਲੀ 'ਚ, 8 ਫਰਵਰੀ ਨੂੰ ਨਹਿਰੂ ਦੇ ਨਾਲ ਮੁਲਾਕਾਤ ਕਰਨ ਦੇ ਲਈ ਚੱਲ ਪਏ। ਰਾਹ 'ਚ ਦਿੱਲੀ ਤੱਕ ਦੋਵਾਂ ਦਾ ਭਰਵਾਂ ਸਵਾਗਤ ਹੋਇਆ ਅਤੇ ਮੁਰਦਾਬਾਦ ਜਾਂ ਵਿਰੋਧ ਦਾ ਮਾਹੌਲ ਜਿਹੜਾ ਸੀ ਖਤਮ ਹੋ ਗਿਆ, ਕਿਉਂਕਿ ਇਹ ਜਿਹੜਾ ਆਪਸੀ ਇਹਨਾਂ ਦੀ ਜਿਹੜੀ ਥੋੜ੍ਹੀ ਬਹੁਤੀ ਸਲਾਹ ਉਥਲੇ ਹੋ ਗਈ। ਫਤਿਹ ਸਿੰਘ ਨਹਿਰੂ ਮੁਲਾਕਾਤਾਂ ਤੇ ਫਤਿਹ ਸਿੰਘ ਨੂੰ ਨਹਿਰੂ ਨੇ ਕਿਵੇਂ ਭਰਮਾਇਆ, ਇਹ ਹੁਣ ਅਗਲਾ ਇਤਿਹਾਸ ਸ਼ੁਰੂ ਹੁੰਦਾ ਹੈ। ਲੀਡਰ ਕਿਵੇਂ ਬਣਾਇਆ ਫਤਿਹ ਸਿੰਘ ਨੂੰ ਤੇ ਨਹਿਰੂ ਨੇ, ਇੱਥੋਂ ਦਾ ਇਤਿਹਾਸ ਸ਼ੁਰੂ ਹੁੰਦਾ ਹੈ। 8 ਫਰਵਰੀ 1961 ਨੂੰ ਨਹਿਰੂ ਤੇ ਫਤਿਹ ਸਿੰਘ ਦੀ ਮੁਲਾਕਾਤ ਹੁੰਦੀ ਹੈ, ਜਿਹਦੇ ਵਿੱਚ 9:30 ਵਜੇ ਤੋਂ ਲੈ ਕੇ 10 ਵਜੇ ਤੱਕ ਦੋਵਾਂ ਨੇ ਇਕੱਲੇ ਮੁਲਾਕਾਤ ਕੀਤੀ, ਕਿਸੇ ਹੋਰ ਆਗੂ ਮਾਸਟਰ ਤਾਰਾ ਸਿੰਘ ਨੂੰ ਵੀ ਖੂੰਜੇ ਲਾਇਆ ਗਿਆ। ਨਹਿਰੂ ਨੇ ਫਤਿਹ ਸਿੰਘ ਦੀ ਰੱਜ ਕੇ ਸ਼ਾਮਿਲ ਕੀਤੀ, ਰੱਜ ਕੇ ਉਹਦੀ ਚਮਚਾਗਿਰੀ ਕੀਤੀ ਤੇ ਮਾਸਟਰ ਤਾਰਾ ਸਿੰਘ ਦੇ ਖਿਲਾਫ ਡਟ ਕੇ ਬੋਲਿਆ ਤੇ ਫਤਿਹ ਸਿੰਘ ਇਸ ਖੁਸ਼ਾਮਦ ਤੇ ਜਿਹੜਾ ਸੀ ਉਹ ਖੁਸ਼ ਹੋ ਗਿਆ, ਲੋ ਹੁਣ ਤਾਂ ਮੇਰੀ ਗੱਲ ਬਣ ਗਈ, ਹੁਣ ਤਾਂ ਮੈਂ ਆਗੂ ਬਣ ਗਿਆ। ਨਹਿਰੂ ਨੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਫਤਿਹ ਸਿੰਘ ਨੂੰ ਕਈ ਲਾਰੇ ਲਾ ਦਿੱਤੇ, ਲਓ ਜੀ ਨਹਿਰੂ ਤੁਹਾਨੂੰ ਤਾਂ ਮਾਸਟਰ ਤਾਰਾ ਸਿੰਘ ਕੁਛ ਨਹੀਂ ਲੈਣ ਦਿੰਦਾ, ਸਾਡੇ ਨਾਲ ਲੜ ਕੇ ਕੀ ਮਿਲੇਗਾ, ਸਾਡੇ ਨਾਲ ਪਿਆਰ ਨਾਲ ਗੱਲ ਕਰੋ, ਮੋਰਚਿਆਂ ਨਾਲ ਕੁਛ ਨਹੀਂ ਮਿਲਣਾ। ਇਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਕਈ ਲਾਰੇ ਜਿਹੜੇ ਸੀ ਉਹ ਨਹਿਰੂ ਨੇ ਫਤਿਹ ਸਿੰਘ ਜੀ ਨੂੰ ਲਾਏ, ਮਗਰੋਂ ਉਸਨੇ ਹੋਰ ਮਸਲਿਆਂ ਦੇ ਬਹਾਨੇ ਲਾ ਕੇ ਪੰਜਾਬੀ ਸੂਬਾ ਦਾ ਸਵਾਲ ਬਾਅਦ ਵਿੱਚ ਹੱਲ ਕਰਨ ਦਾ ਜਿਹੜਾ ਸੀ ਉਹ ਵਾਅਦਾ ਕਰਦਾ, ਲਓ ਜੀ ਇੰਨੇ ਮਸਲੇ ਹੋਰ ਨੇ, ਪੰਜਾਬੀ ਸੂਬੇ ਦਾ ਕੀ ਹੈ, ਜਦੋਂ ਮਰਜ਼ੀ ਤੁਹਾਨੂੰ ਦੇ ਦਿਆਂਗੇ, ਹਜੇ ਸਾਨੂੰ ਹੋਰ ਕੰਮ ਕਰ ਲੈਂਦੇ ਹੋ। ਜਦੋਂ ਕਿਸੇ ਨੂੰ ਟਾਲਣਾ ਹੋਵੇ ਤੇ ਇਹੋ ਜਿਹੇ ਫਾਰਮੂਲੇ ਅਪਣਾਏ ਜਾਂਦੇ ਆ ਤੇ ਸਾਡੇ ਜਿਹੜੇ ਫਤਿਹ ਸਿੰਘ ਜੀ ਉਸ ਵੇਲੇ ਕੌਮ ਦੇ ਲੀਡਰ ਉੱਭਰ ਕੇ ਸਾਹਮਣੇ ਬਣ ਗਏ ਸਨ, ਉਹ ਲਾਰਿਆਂ ਦੇ ਵਿੱਚ ਆਉਂਦੇ ਰਹੇ।
ਜਾਂ ਇਹ ਕਹਿ ਲਈਏ ਕਿ ਇਹਨਾਂ ਦੀ ਰਲੀ ਮਿਲੀ ਇੱਕ ਸਾਜਿਸ਼ ਸੀ ਜਿਹੜੀ ਮਾਸਟਰ ਤਾਰਾ ਸਿੰਘ ਨੂੰ ਅਸਲ ਵਿੱਚ ਖਤਮ ਕਰਨ ਦਾ ਇੱਕ ਢੰਗ ਤਰੀਕਾ ਜਿਹੜਾ ਲੱਭਿਆ ਜਾ ਰਿਹਾ ਸੀ। ਫਿਰ ਨਹਿਰੂ ਨੇ ਫਤਿਹ ਸਿੰਘ ਨੂੰ ਕਿਹਾ ਕਿ ਜੇ ਉਸਦੇ ਹੱਥ ਸਿੱਖਾਂ ਦੀ ਲੀਡਰਸ਼ਿਪ ਆ ਗਈ, ਭਾਵ ਤੁਹਾਡੇ ਹੱਥ ਚ, ਜੇ ਤੁਹਾਡੇ ਸਿੱਖਾਂ ਦੀ ਲੀਡਰਸ਼ਿਪ ਤੁਹਾਡੇ ਹੱਥ ਚ ਆ ਜਾਏ ਤਾਂ ਫਿਰ ਮਸਲਾ ਛੇਤੀ ਹੱਲ ਹੋ ਜਾਏਗਾ। ਭਰਾ ਮਾਰੂ ਜੰਗ ਜਿਹੜੀ ਕਰਾਉਣ ਦਾ ਇੱਕ ਢੰਗ ਸੀ ਇਹ ਅਪਣਾਇਆ ਗਿਆ। ਮਤਲਬ ਸਾਫ ਸੀ ਕਿ ਮਾਸਟਰ ਤਾਰਾ ਸਿੰਘ ਜੀ ਨੂੰ ਬੰਨੇ ਕਰ ਦਿਓ, ਇੱਕ ਪਾਸੇ ਕਰ ਦਿਓ, ਤੇ ਫਤਿਹ ਸਿੰਘ ਜਿਹੜਾ ਸੀ ਇਹ ਮੋਮੋ ਠੱਗੜੀਆਂ ਗੱਲਾਂ ਜਿਹੜੀਆਂ ਪੰਡਿਤ ਦੀਆਂ ਸਨ ਉਹਨਾਂ ਦੇ ਵਿੱਚ ਆ ਗਏ। ਬਾਅਦ ਵਿੱਚ ਹਰਬੰਸ ਸਿੰਘ ਗੁਜਰਾਲ ਤੇ ਡਾਕਟਰ ਗੁਰਬਖਸ਼ ਸਿੰਘ ਵੀ ਚਾਹ ਵੇਲੇ ਉਹਦੇ ਮੀਟਿੰਗ ਦੇ ਵਿੱਚ ਬੁਲਾ ਲਏ ਗਏ। ਤਾਂ ਪਹਿਲੀ ਮੁਲਾਕਾਤ ਦੇ ਮਗਰੋਂ ਫਤਿਹ ਸਿੰਘ ਨੇ ਬਿਆਨ ਦਿੰਦਿਆਂ ਇਹ ਕਿਹਾ ਕਿ ਇਹ ਮਸਲਾ ਛੇਤੀ ਹੱਲ ਹੋਣ ਦੀ ਆਸ ਨਹੀਂ, ਕਿਉਂਕਿ ਨਹਿਰੂ ਕੋਲ ਹੋਰ ਕੋਈ ਵੀ ਮੁਸ਼ਕਲਾਂ ਹਨ, ਹੋਰ ਕਈ ਮੁਸ਼ਕਲਾਂ ਨਹਿਰੂ ਦੇ ਕੋਲ ਹਨ। ਉਹਨਾਂ ਨੇ ਦੂਜੀਆਂ ਕੌਮਾਂ ਦੇ ਹਿੱਤ ਨੂੰ ਵੀ ਧਿਆਨ 'ਚ ਰੱਖਣਾ, ਇਸ ਕਰਕੇ ਸਾਨੂੰ ਕਾਹਲੇ ਪੈਣ ਦੀ ਲੋੜ ਨਹੀਂ। ਹੁਣ ਇੱਥੋਂ ਸਵਾਲ ਸਪਸ਼ਟ ਹੋ ਗਿਆ ਕਿ ਪੰਡਿਤ ਨਹਿਰੂ ਦੀ ਖੁਸ਼ਾਮਦ ਵਾਲਾ, ਝੋਲੀ ਚੁੱਕਣ ਵਾਲਾ ਇਹ ਬਿਆਨ ਉਹਦੀ ਬੇਸਮਝੀ ਦੇ ਵਿੱਚੋਂ ਨਹੀਂ ਸੀ ਨਿਕਲਿਆ, ਜਾਂ ਇਹ ਕਹਿ ਲਓ ਕਿ ਫਤਿਹ ਸਿੰਘ ਨੇ ਕੋਈ ਬੇਸਮਝ ਸੀ ਜਾਂ ਮੂਰਖ ਸੀ ਜਾਂ ਉਹਦੀ ਬੇਸਮਝੀ ਨਿਕਲਿਆ, ਸਗੋਂ ਨਹਿਰੂ ਤੇ ਉਸਦੇ ਵਿਚਕਾਰ ਹੋਇਆ ਇੱਕ ਸਾਜਿਸ਼ ਜਿਹੜੀ ਤਿਆਰ ਕੀਤੀ ਗਈ ਸੀ ਮੀਟਿੰਗ ਦੇ ਵਿੱਚ ਉਹਦੇ ਚੋਂ ਨਿਕਲਿਆ ਸੀ। ਇਹ ਬਿਆਨ ਕੋਈ ਫਤਿਹ ਸਿੰਘ ਦੇ ਮੂਰਖਤਾਈ ਦੇ ਵਿੱਚੋਂ ਨਹੀਂ ਸੀ ਨਿਕਲਿਆ ਜਾਂ ਉਹਦੀ ਛੋਟੀ ਸੋਚ ਵਿੱਚੋਂ ਨਹੀਂ ਸੀ ਨਿਕਲਿਆ, ਇਹ ਤਾਂ ਉਸ ਮੁਲਾਕਾਤ ਵਿੱਚ ਜਿਹੜੀ ਪਲੈਨਿੰਗ ਬਣਾਈ ਗਈ ਉਸ ਵਿੱਚੋਂ ਇਹ ਬਿਆਨ ਨਿਕਲਿਆ ਗਿਆ। ਤਾਂ ਰਾਤ ਨੂੰ ਰਕਾਬਗੰਜ ਦੇ ਦੀਵਾਨ ਵਿੱਚ ਮਾਸਟਰ ਜੀ ਨੇ ਐਲਾਨ ਕਰ ਦਿੱਤਾ ਕਿ ਜੇ ਗੱਲਬਾਤ ਫੇਲ ਹੋ ਗਈ ਤਾਂ ਮੈਂ ਆਪਣੀ ਕੁਰਬਾਨੀ ਦੇ ਦਿਆਂਗਾ। ਮਾਸਟਰ ਜੀ ਨੇ ਉਲਟਾ ਇੱਕ ਹੋਰ ਐਲਾਨ ਕਰ ਦਿੱਤਾ। ਹੁਣ ਨਹਿਰੂ ਦਾ ਜਿਹੜਾ ਬਿਆਨ ਆਉਂਦਾ ਜਦੋਂ ਫਤਿਹ ਸਿੰਘ ਨਾਲ ਮੁਲਾਕਾਤ ਹੁੰਦੀ ਹੈ ਤੇ ਨਹਿਰੂ ਫਿਰ ਮਾਸਟਰ ਤਾਰਾ ਸਿੰਘ ਜੀ ਦੇ ਖਿਲਾਫ ਡਟ ਕੇ ਬਿਆਨ ਦਿੰਦਾ ਹੈ। ਜਵਾਹਰ ਲਾਲ ਨਹਿਰੂ ਮਾਸਟਰ ਤਾਰਾ ਜਵਾਹਰ ਲਾਲ ਨਹਿਰੂ ਤੇ ਫਤਿਹ ਸਿੰਘ ਦੀ ਅਗਲੀ ਮੁਲਾਕਾਤ 1 ਮਾਰਚ 1961 ਨੂੰ ਹੁੰਦੀ ਹੈ। ਇਹਦੇ ਚ ਵੀ ਪਿਛਲੀ ਮੀਟਿੰਗ ਵਾਂਗ ਅੱਧਾ ਘੰਟਾ ਦੋਨੇ ਇਕੱਲੇ ਮੀਟਿੰਗ ਕਰਦੇ ਹਨ। ਉਸ ਤੋਂ ਬਾਅਦ ਫਿਰ ਲਕਸ਼ਮਣ ਸਿੰਘ ਗਿੱਲ, ਗੁਜਰਾਲ ਤੇ ਗੁਰਬਖਸ਼ ਸਿੰਘ ਜੀ ਉਹ ਆ ਕੇ ਸ਼ਾਮਿਲ ਹੋ ਜਾਂਦੇ ਹਨ। ਇਸ ਵਿੱਚ ਉਹਨਾਂ ਨੇ ਕੈਰੋ ਦੇ ਖਿਲਾਫ 15 ਸਫ਼ੇ ਦਾ ਇੱਕ ਮੈਮੋਰੈਂਡਮ ਦਿੱਤਾ ਤੇ ਉਹਦੇ ਖਿਲਾਫ ਇੱਕ ਇਨਕੁਆਇਰੀ ਦੀ ਗੱਲ ਕੀਤੀ, ਨਾਲ ਹੀ ਪੰਜਾਬੀ ਸੂਬੇ ਸੰਬੰਧੀ ਕਈ ਕੀਤੇ ਮੁਕੱਦਮੇ ਵਾਪਸ ਲੈਣ ਦੀ ਮੰਗ ਵੀ ਕੀਤੀ। ਇਸ ਮੀਟਿੰਗ ਵਿੱਚ ਨਹਿਰੂ ਨੇ ਜਿਹੜਾ ਜਵਾਬ ਦਿੱਤਾ ਫਤਿਹ ਸਿੰਘ ਨੂੰ, ਉਹ ਕਿਹਾ ਕਿ ਇਸ ਵੇਲੇ ਸਰਹੱਦ ਤੇ ਚੀਨ ਦੇ ਹਮਲੇ ਦਾ ਡਰ ਹੈ, ਸਾਨੂੰ ਤਾਂ ਡਰ ਹੈ ਵੀ ਸਰਹੱਦ ਤੇ ਚੀਨ ਦਾ ਹਮਲਾ ਹੋ ਜਾਏਗਾ। ਪੰਜਾਬੀ ਸੂਬਾ ਬਣਾਉਣਾ ਮਾਸਟਰ ਤਾਰਾ ਸਿੰਘ ਦੇ ਹੱਥ ਤਾਕਤ ਸੌਂਪਣਾ, ਇਹ ਤਾਂ ਉਹਨੂੰ ਮਾਸਟਰ ਤਾਰਾ ਸਿੰਘ ਨੂੰ ਮਜ਼ਬੂਤ ਕਰਨਾ ਹੋ ਜਾਏਗਾ। ਮਾਸਟਰ ਤਾਰਾ ਸਿੰਘ ਦੇ ਹੱਥ ਦੀ ਤਾਕਤ ਦੇ ਵਿੱਚ ਜੇ ਹੁਣ ਪੰਜਾਬੀ ਸੂਬਾ ਅਸੀਂ ਐਲਾਨ ਕਰ ਦਿੰਦੇ ਹਾਂ ਤੇ ਤੁਹਾਡਾ ਲੀਡਰ ਤਾਂ ਮਾਸਟਰ ਤਾਰਾ ਸਿੰਘ ਬਣ ਜਾਏਗਾ, ਕਿਉਂਕਿ ਮਾਸਟਰ ਤਾਰਾ ਸਿੰਘ ਜੀ ਨੇ ਸਾਰੀ ਜੱਜੋਜਹਿਦ ਸ਼ੁਰੂ ਕੀਤੀ ਹੈ। ਹਾਂ, ਜੇ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਤਾਂ ਫਿਰ ਹੋਰ ਗੱਲ ਸੀ। ਫਤਿਹ ਸਿੰਘ ਨੂੰ ਕਹਿਣ ਲੱਗਾ ਵੀ ਜੇ ਤੁਸੀਂ ਪ੍ਰਧਾਨ ਹੁੰਦੇ ਤਾਂ ਫਿਰ ਤਾਂ ਸ਼ਾਇਦ ਅਸੀਂ ਹੁਣ ਵੀ ਕਰ ਦਿੰਦੇ, ਪਰ ਕਿਉਂਕਿ ਹੁਣ ਮਾਸਟਰ ਤਾਰਾ ਸਿੰਘ ਪ੍ਰਧਾਨ ਹੈ ਤੇ ਮਾਸਟਰ ਤਾਰਾ ਸਿੰਘ ਜੀ ਨੂੰ ਅਸੀਂ ਇਹ ਪੰਜਾਬੀ ਸੂਬੇ ਦੀ ਕਦੀ ਵੀ ਇਹ ਗੱਲ ਨਹੀਂ ਹੋ ਸਕਦੀ ਵੀ ਸਾਨੂੰ ਮਾਸਟਰ ਤਾਰਾ ਸਿੰਘ ਨੇ ਪੰਜਾਬੀ ਸੂਬਾ ਲੈ ਕੇ ਦਿੱਤਾ, ਇਹ ਗੱਲ ਸਿੱਖ ਕੌਮ ਮਨ ਕਰੇ। ਇਹ ਕਿੰਨੀ ਪਲੈਨਿੰਗ ਹੈ, ਕਿੱਡਾ ਤਕੜਾ, ਇਹ ਸਾਡੀ ਸੋਚ ਤਾਂ ਉੱਥੇ ਤੱਕ ਪਹੁੰਚਦੀ ਨਹੀਂ ਜਿੱਥੇ ਤੱਕ ਇਹਨਾਂ ਲੋਕਾਂ ਦੀ ਸੋਚ ਜਾਂਦੀ ਹੈ। ਜੇ ਭਾਵੇਂ ਦੇਸ਼ ਦੀ ਪ੍ਰਧਾਨ ਮੰਤਰੀ ਦੀ ਗੱਦੀ ਤੇ ਬੈਠੇ ਹੋਣ ਪਰ ਉਹ ਜੈਚੰਦ ਦੀ ਜਿਹੜੀ ਸੋਚ ਹੈ ਉਹ ਅੰਦਰੋਂ ਨਹੀਂ ਨਿਕਲਦੀ, ਉਹ ਸੋਚ ਉਸੇ ਤਰ੍ਹਾਂ ਹੀ ਪੈਲੀ ਜਾਂਦੀ ਹੈ ਕਿਵੇਂ ਭਰਾ ਮਾਰੂ ਜੰਗ ਕਰਾਉਣੀ ਹੈ। ਬੜੀ ਵੱਡੀ ਗੱਲ ਸੀ ਫਤਿਹ ਸਿੰਘ ਦਾ ਖੁੱਲਿਆ ਨਹੀਂ ਸੀ ਸਮਾਉਂਦਿਆਂ ਵੀ ਦੇਸ਼ ਦਾ ਪ੍ਰਧਾਨ ਮੰਤਰੀ ਉਹਦੀ ਤਾਰੀਫ ਕਰਦਾ, ਮਾਸਟਰ ਦੀ ਮੁਖਾਲਫਤ ਵਿਰੋਧਤਾ ਜਿਹੜੀ ਸੀ ਉਹ ਕਰ ਰਿਹਾ। ਹੁਣ ਫਿਰ ਫਤਿਹ ਸਿੰਘ ਦੇ ਮਨ ਵਿੱਚ ਮਾਸਟਰ ਤਾਰਾ ਸਿੰਘ ਨੂੰ ਦੀ ਇਹ ਜਿਹੜੀ ਬਣੀ ਹੋਈ ਥਾਂ ਸੀ ਉਹ ਲੈਣ ਦਾ ਅੰਦਰ ਦਾ ਸੁਪਨਾ ਸੀ ਚੱਲਣ ਲੱਗ ਪਿਆ ਵੀ ਹੁਣ ਮੈਂ ਮਾਸਟਰ ਤਾਰਾ ਸਿੰਘ ਦੀ ਥਾਂ ਤੇ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਬਣਨਾ। ਇਹਨੇ ਉਸ ਬਗਾਵਤ ਨੇ ਅੰਦਰ ਜਨਮ ਲਿਆ। ਨਹਿਰੂ ਨੇ ਵੀ ਇਹ ਗੱਲ ਚੰਗੀ ਤਰ੍ਹਾਂ ਦੇਖ ਲਈ ਤੇ ਇੱਥੋਂ ਫਤਿਹ ਸਿੰਘ ਦੀ ਬਗਾਵਤ ਦਾ ਮੁੱਢ ਜਿਹੜਾ ਹੈ ਉਹ ਵੱਜਦਾ ਹੈ, ਪਰ ਅਜੇ ਮੁੱਢ ਵੱਜਿਆ ਪੂਰੀ ਤਿਆਰੀ ਨਹੀਂ ਸੀ ਹੋਈ। ਮਾਸਟਰ ਤਾਰਾ ਸਿੰਘ ਨੂੰ ਅਕਾਲੀ ਦਲ ਦਾ ਫਿਰ ਮੁੜ ਪ੍ਰਧਾਨ ਚੁਣ ਲੱਗਿਆ। ਇਸੇ ਦਿਨ ਹੀ ਦਲ ਦੇ ਜਨਰਲ ਰਾਸ ਨੇ, ਅਕਾਲੀ ਦਲ ਦੇ ਜਨਰਲ ਰਾਸ ਨੇ ਪੰਜਾਬੀ ਸੂਬੇ ਦੀ ਮੰਗ ਫਿਰ ਦੁਹਰਾ ਦਿੱਤੀ। ਤਾਂ 3 ਮਾਰਚ ਨੂੰ ਅਨੰਦਪੁਰ ਸਾਹਿਬ ਵਿਖੇ ਇੱਕ ਅਕਾਲੀ ਕਾਨਫਰੰਸ ਹੁੰਦੀ ਹੈ 1961 ਨੂੰ, ਜਿਸ ਵਿੱਚ ਸਿੱਖਾਂ ਨੂੰ ਪੰਜਾਬੀ ਮੋਰਚੇ ਵਿੱਚ ਮਿਲਵਰਤਨ ਦੇਣ ਦਾ ਧੰਨਵਾਦ ਕੀਤਾ ਗਿਆ।
इस समय फतेह सिंह का एक स्टेटमेंट आती है कि पंजाबी सूबा सिर्फ बोली के आधार पर चाहिए है। मास्टर तारा सिंह ने गल की कि साड़ी मंग तो बोली के आधार पर ही है, पर इस नूं ना मनन का कारण सिर्फ सिखा नाल वितकरा है। मास्टर तारा सिंह अभी तो पहले बोली के आधार पर मंग रहे हैं, तुसीं कि नवी गल की है? संत फतेह सिंह जी ने कहा भी तुसीं कि नवी गल की है भी मास्टर एक्चुअली की है। फतेह सिंह जी हुण इह बयान देना चाहुंदा सी मास्टर तारा सिंह की मंग गलत है। असल जे बोली के आधार पर मंगया जाता तो फिर हुण तक बन गया होंदा, जबकि पंजाबी सूबे की मंग ही बोली के आधार पर की जा रही थी। मास्टर तारा सिंह जी ने उत्थे स्पष्ट बयान दिता। फिर संत फतेह सिंह ने जगाधरी के अगले 6 मार्च में एक होर लैक्चर किया कि पंजाबी सूबे की मंग बोली के आधार पर है, सिख ये मनवा के रहनगे तो सिखा दी कुर्बानियां एवं नहीं जाएगियां। संत फतेह सिंह तो हुण पब्लिक का लीडर बनने की कोशिश की जा रही थी कि पहला तो अकाली दल के लीडरी रही, हुण पब्लिक के अपने भा बना की जी गल फतेह सिंह वालों की जा रही है। 10 मार्च में मास्टर तारा सिंह श्रोमणी गुरुद्वारा कमेटी के फिर प्रधान चुने जाते हैं। इस तो बिना अजीत सिंह जी बाला, कृपाल सिंह शेरेवाला, मीत प्रधान, गुरबख्श सिंह जनरल सकत्र, बलदेव सिंह मालपुरी, साधु सिंह भोरा, हरचरण सिंह हटियारा, उमरा नंगल, गुरचरण सिंह टोड़ा, टोड़ा भी इतों हूँ अकाली दल की लीडरशिप के प्रगट होता है। 1961 के जो एग्जैक्टिव का मैंबर इन्हू चुनिया गया सर गुरचरण सिंह जी टोड़े को भी इतों इन्हों शमूलीयत जी है अकाली दल की लीडरशिप के आगुआ के हो लग पी। श्रोमणी कमेटी के प्रधान चुने जाने तो बाद मास्टर जी ने फिर अगों के पहला बयान दिता कि पंजाबी सूबा सिखा वास्ते जिंदगी मौत का सवाल है। इस कैरो ने मुड़वा उत्तर दिता कि मास्टर तारा सिंह दी भड़काऊ तकरीर ही जिहड़ियां हन वह कौम का नुकसान कर रही हैं, ते दूजे पासे फतेह सिंह बड़े ही शांत सुभाव वाला ठंडिया गल्लां करन वाला है, वह कौम दे लई लाहेवंद होगा। मतलब सरकार वालों दोनों विच फुट पाउण दा काम ते दोनों नूं आपो च लड़ाउण दा काम जिहड़ा सी वह बड़ी तेजी नाल चल रहा सी। ये बयान हुण अकाली दल दे विच फुट दी निशानी सी ते प्रताप सिंह कैरो ते नहरू दे फतेह सिंह नाल सांझ बना के ये गल नजर आती सी भी मास्टर तारा सिंह नूं इक पासे करन दा फार्मूला जिहड़ा तैयार किया जा रहा है। उहदे च प्रताप सिंह कैरो, उहदे विच पंडित जवाहर लाल नहरू, ये जिहड़े सी ये सारे जां इह कह लईए कांग्रेस की जिहड़ी हाई कमांड भी इहदे विच शामिल सी भी किसे ढंग नाल मास्टर तारा सिंह नूं पासे किया जाए। उहदे लई प्रताप सिंह कैरो दे नाल कई वादे भी किए गए जिन्हां दा जिक्र असीं बाद दे विच करदे हां। वखरे वखरे बयान जिहड़े सी पंजाबी सूबे बारे जिहड़े उह छपदे रहे अखबारां दे विच, कांग्रसी पंजाबी सूबे दे विरुद्ध ते अकाली जिहड़े सी इहदे हक च बयान दिंदे रहे। 28 मार्च नूं फतेह सिंह ने कहा कि पंजाबी सूबे विच आबादी दा तबादला नहीं होवेगा, इह सिर्फ बोली दे आधार ते सूबा होवेगा। इस अगे मास्टर तारा सिंह जी ने एक स्टेटमेंट दिती है कि जे फतेह सिंह नहरू मुलाकात फेल हो गई तो मैं फिर जिंदगी की बाजी ला देंगा। मास्टर तारा सिंह ने पटियाले जाके कहा कि मोर्चा दल न फुट तो बचाने लिए मुअत्तल किया गया है, अकाली दल च कितने फुट ना पैदा हो जाए, मोर्चा खत्म नहीं होया, कोखड़ तालों का सिलसिला जिहड़ा है जारी रह सकता है। तो फिर 28 अप्रैल नूं फतेह सिंह ने अकाली दल सरकार नाल मोर्चे लई इह कहा कि अकाली दल सरकार नाल कोई मोर्चे लई जंग नहीं कर रहा। तो तीजी मुलाकात जिहड़ी सी क्योंकि मई दे विच 12 मई नूं होण वाली सी फतेह सिंह दी ते नहरू दी, इह तीजी मुलाकात जिहड़ी हुंदी है 12 मई 1961 नूं नहरू ते फतेह सिंह दी फतेह सिंह दी आपसी मुलाकात हुंदी है। इस मुलाकात में नहरू ने पंजाबी सूबा की मंग मनन तो पूरी ना कर दी, जिस नाल मुलाकातों का सिलसिला भी अगों खत्म हो गया। इन तिना मुलाकातों में नहरू ने फतेह सिंह ते मास्टर तारा सिंह फुट का बीज जिहड़ा सी चंगी तरह बीज दिता सी, जिहड़ा बूटा बन के हुण कंडे बन के
ਕੌਮ ਦੇ ਵਿੱਚ ਖਿਲਰ ਜਾਣੇ ਸਨ। ਉਹਨੂੰ ਸਮਝ ਆ ਗਈ ਸੀ ਕਿ ਹੁਣ ਮੈਂ ਮੰਗ ਮੰਨਣ ਦੀ ਲੋੜ ਹੀ ਨਹੀਂ ਹੈ, ਇਹ ਆਪੋ 'ਚ ਇਹਨਾਂ ਦੀ ਇੱਟ ਖੜਕਾ ਹੋਣ ਵਾਲਾ ਹੈ। ਤਾਂ ਫਤਿਹ ਸਿੰਘ ਨਹਿਰੂ ਮੁਲਾਕਾਤ ਫੇਲ ਹੋਣ 'ਤੇ ਪੰਜਾਬੀ ਸੂਬੇ ਦੇ ਸਵਾਲ 'ਤੇ ਹੁਣ ਜਦੋਂ ਜਾਇਦਾ ਹੁਣ ਅਗਲਾ ਪੜਾਅ ਸ਼ੁਰੂ ਹੁੰਦਾ ਹੈ, ਜਿਹੜੀ ਪੰਜਾਬੀ ਸੂਬੇ ਦੀ ਜਦੋਂ ਜਾਇਦ ਹੈ ਅਗਲਾ ਇੱਥੋਂ ਅਗਲਾ ਪੜਾਅ ਦਾ ਸ਼ੁਰੂ ਹੁੰਦਾ ਹੈ ਵੀ ਹੁਣ ਕਿੱਦਾਂ ਹਾਲਾਤ ਬਦਲਦੇ। ਮਾਸਟਰ ਤਾਰਾ ਸਿੰਘ ਜੀ ਦਾ ਇੱਕ ਬਿਆਨ ਆਉਂਦਾ ਹੈ ਕਿ ਹਾਲਾਤ ਬੜੇ ਨਾਜ਼ੁਕ ਹੋ ਗਏ ਹਨ, ਬੜੇ ਖਤਰਨਾਕ ਜਿਹੇ ਹਾਲਾਤ ਹੋ ਗਏ ਹਨ, ਕਿਉਂਕਿ ਨਹਿਰੂ ਨੇ ਪੰਜਾਬੀ ਸੂਬੇ ਦੀ ਮੰਗ ਮੰਨਣ ਤੋਂ ਕੋਰੀ ਨਾ ਕਰ ਦਿੱਤੀ ਹੈ, ਸਾਫ਼ ਇਨਕਾਰ ਕਰਤਾ। ਇਹ ਫਿਰ ਅੱਗੋਂ ਪਰ ਸਾਡੀ ਪੰਜਾਬੀ ਸੂਬੇ ਦੀ ਕਾਇਮੀ ਦੇ ਤੱਕ ਇਹ ਜਦੋ ਜਹਿਦ ਜਾਰੀ ਰਹੇਗੀ। ਜੇ ਅਸੀਂ ਮੰਗ ਛੱਡਾਂਗੇ ਤਾਂ ਅਸੀਂ ਕੌਮ ਦੇ ਗਦਾਰ ਹੋਵਾਂਗੇ। ਹੁਣ ਜਦੋਂ ਤਕਰੀਬਨ 60,000 ਦੇ ਕਰੀਬ ਗ੍ਰਿਫਤਾਰੀਆਂ ਹੋ ਚੁੱਕੀਆਂ ਹਨ, ਮਰਨ ਵਰਤ ਰੱਖਣ ਮਗਰੋਂ ਵੀ ਕੁੱਝ ਨਹੀਂ ਬਣਿਆ, ਤਾਂ ਇੱਕ ਹੋਰ ਮਹਾਨ ਕੁਰਬਾਨੀ ਦੇਣ ਦੀ ਲੋੜ ਪਵੇਗੀ। ਭਾਵ ਮਾਸਟਰ ਤਾਰਾ ਸਿੰਘ ਦਾ ਇਰਾਦਾ ਵੀ ਸਿੱਧਾ ਨਜ਼ਰ ਆਉਂਦਾ ਕਿ ਮਰਨ ਵਰਤ ਵੱਲ ਸੀ। ਮਾਸਟਰ ਤਾਰਾ ਸਿੰਘ ਨੇ ਕਿਹਾ ਜੇ ਮੈਂ ਜਾਂ ਫਤਿਹ ਸਿੰਘ ਜਾਂ ਦੋਨੋਂ ਹੀ ਮਰਨ ਵਰਤ ਰੱਖਾਂਗੇ ਤੇ 16 ਮਈ ਨੂੰ ਫਤਿਹ ਸਿੰਘ ਨੇ ਗੰਗਾਨਗਰ ਤੋਂ ਇੱਕ ਬਿਆਨ ਦੇ ਕੇ ਦੁਬਾਰਾ ਮਰਨ ਵਰਤ ਰੱਖਣ ਦਾ ਐਲਾਨ ਕਰ ਦਿੱਤਾ। 17 ਮਈ ਨੂੰ ਅਕਾਲੀ ਦਲ ਦੇ ਵਰਕਿੰਗ ਕਮੇਟੀ ਦੇ ਨੇ ਜਿਹੜੀ ਦੋਵਾਂ ਆਗੂਆਂ ਨੂੰ ਮਰਨ ਵਰਤ ਰੱਖਣ ਦੀ ਪੇਸ਼ਕਸ਼ ਜਿਹੜੀ ਸੀ ਰੱਦ ਕਰ ਦਿੱਤੀ, ਨਹੀਂ ਇਹ ਨਹੀਂ ਹੋ ਸਕਦਾ, ਇਹ ਬਿਨਾਂ ਸਾਡੀ ਇਜਾਜ਼ਤ ਤੋਂ ਮਰਨ ਵਰਤ ਨਹੀਂ ਸੀ ਰੱਖਿਆ ਜਾ ਸਕਦਾ। ਮਾਸਟਰ ਤਾਰਾ ਸਿੰਘ ਜੀ ਨੇ ਦੁਬਾਰਾ ਫਿਰ ਜ਼ੋਰ ਪਾਇਆ ਵੀ ਨਹੀਂ, ਸਾਨੂੰ ਹੁਣ ਮਰਨ ਵਰਤ ਰੱਖਣ ਦੀ ਲੋੜ ਪਏਗੀ। ਤੇ 27 ਮਈ ਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਤੇ 28 ਮਈ ਨੂੰ ਜਨਰਲ ਹਾਊਸ ਦੀ ਮੀਟਿੰਗ ਜਿਹੜੀ ਸੀ ਸੱਦ ਲਈ ਗਈ। 27 ਮਈ ਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਮਾਸਟਰ ਤਾਰਾ ਸਿੰਘ ਦਾ ਵਰਤ ਰੱਖਣ ਦਾ ਜਿਹੜਾ ਸੁਝਾਅ ਸੀ ਉਹਦੇ ਵਾਸਤੇ 8 ਮੈਂਬਰੀ ਕਮੇਟੀ ਬਣਾ ਦਿੱਤੀ, ਜਿਹਦੇ ਵਿੱਚ ਮੁੱਖ ਬੈਨ ਸਿੰਘ, ਚੌਧਰੀ ਕਰਤਾਰ ਸਿੰਘ, ਅਮਰ ਸਿੰਘ ਅੰਬਾਲਵੀ, ਡਾਕਟਰ ਹਰਵੰਤ ਸਿੰਘ ਪ੍ਰਿੰਸੀਪਲ ਉਸ ਵੇਲੇ ਖਾਲਸਾ ਕਾਲਜ ਦੇ ਹੁੰਦੇ ਸਨ, ਉਦੋਂ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀ। ਕੇ ਜੀ ਜੋਧ, ਬੇਦੀ, ਸ਼ਮਸ਼ੇਰ ਸਿੰਘ, ਗੁਰਬਖਸ਼ ਸਿੰਘ ਇਹ ਵਿਅਕਤੀ ਸੀ 8 ਮੈਂਬਰਾਂ ਦੀ ਕਮੇਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ। 28 ਮਈ 1961 ਨੂੰ ਅਕਾਲੀ ਦਲ ਦੀ ਇੱਕ ਜਨਰਲ ਬਾਡੀ ਦੀ ਮੀਟਿੰਗ ਹੁੰਦੀ ਹੈ, ਉਹਦੇ 'ਚ ਕਈ ਗੈਰ ਅਕਾਲੀ ਮੈਂਬਰ ਬੰਦੇ ਵੀ ਸੱਦੇ ਗਏ, ਜਿਹਨਾਂ ਵਿੱਚ ਡਾਕਟਰ ਕਿਚਲੂ, ਡਾਕਟਰ ਕਾਲੀਚਰਨ ਸ਼ਰਮਾ, ਕੇ ਜੀ ਜੋਧ, ਪੰਡਿਤ ਸੁੰਦਰ ਲਾਲ, ਸੇਠ ਰਾਮਨਾਥ, ਊਧਮ ਸਿੰਘ ਨਾਗੋਕੇ, ਹਰਭਜਨ ਸਿੰਘ ਸੋਸ਼ਲਿਸਟ ਤੇ ਕੁਝ ਹੋਰ ਜਿਹੜੇ ਵਿਅਕਤੀ ਜੀ ਸ਼ਾਮਿਲ ਸਨ। ਹਰਭਜਨ ਸਿੰਘ ਤੋਂ ਬਾਅਦ ਵਿੱਚ ਸੋਸ਼ਲਿਸਟ ਪਾਰਟੀ ਦੇ ਉੱਤੇ ਐਮ ਪੀ ਬਣੇ, ਮੈਂ ਜਿਹਦੇ ਮੇਰੀ ਹੋਸਟ ਦੇ ਵਿੱਚ ਮੈਂ ਉਹਨਾਂ ਦਾ ਨਾਂ ਵੀ ਸੁਣਿਆ, ਉਹਨਾਂ ਦੀ ਵੱਖਰੀ ਪਾਰਟੀ ਸੀ, ਇਹ ਐਮ ਪੀ ਵੀ ਰਹੇ। ਇਸ ਮੀਟਿੰਗ 'ਚ ਜਿੰਨੇ ਵੀ ਮੀਟਿੰਗ 'ਚ ਸ਼ਾਮਿਲ ਮੈਂਬਰ ਬਾਹਰਲੇ ਵਿਅਕਤੀ ਵੀ ਹੋਏ, ਇਹਨਾਂ ਨੇ ਅਕਾਲੀ ਦਲ ਦੀ ਹਮਾਇਤ ਕੀਤੀ ਵੀ ਨਹੀਂ, ਇਹ ਪੰਜਾਬੀ ਸੂਬੇ ਦੀ ਮੰਗ ਜਿਹੜੀ ਹੈ ਬਿਲਕੁਲ ਜਾਇਜ਼ ਮੰਗ ਹੈ। ਫਤਿਹ ਸਿੰਘ ਨੇ ਇੱਕ ਮਤਾ ਪੇਸ਼ ਕੀਤਾ ਤੇ ਗੁਰਨਾਮ ਸਿੰਘ ਨੇ ਉਹ ਮਤੇ ਦੀ ਪ੍ਰੋੜਤਾ ਕੀਤੀ। ਮਤੇ ਵਿੱਚ ਪੰਜਾਬੀ ਸੂਬੇ ਦੇ ਜੱਦੋ ਜਹਿਦ ਦੇ ਮੰਗ ਬਾਰੇ ਵਿਚਾਰ ਕਰਨ ਮਗਰੋਂ ਮਾਸਟਰ ਤਾਰਾ ਸਿੰਘ ਨੂੰ ਮਰਨ ਵਰਤਣ ਦੀ ਇਜਾਜ਼ਤ ਦੇ ਦਿੱਤੀ ਗਈ, ਪੰਜਾਬੀ ਸੂਬੇ ਦੀ ਮੰਗ ਤੇ ਮਰਨ ਵਰਤ ਦੀ ਇਜਾਜ਼ਤ ਦਿੱਤੀ ਗਈ। ਇਹ ਮਰਨ ਵਰਤ 15 ਅਗਸਤ ਨੂੰ ਰੱਖੇ ਜਾਣ ਦਾ ਐਲਾਨ ਕੀਤਾ ਗਿਆ ਕਿ 15 ਅਗਸਤ ਤੋਂ ਮਾਸਟਰ ਤਾਰਾ ਸਿੰਘ ਜਿਹੜਾ ਹੈ ਉਹ ਮਰਨ ਵਰਤ ਰੱਖੇਗਾ। ਇਸ ਮੀਟਿੰਗ ਵਿੱਚ ਪਹਿਲਾਂ ਤਾਂ ਫਤਿਹ ਸਿੰਘ ਨੇ ਕਿਹਾ ਕਿ ਮਾਸਟਰ ਤਾਰਾ ਸਿੰਘ ਸਿੱਖਾਂ ਦਾ ਮਹਾਨ ਆਗੂ ਹੈ ਤੇ 40 ਸਾਲ ਤੋਂ ਇਹ ਮਹਾਨ ਖਜ਼ਾਨਾ ਸਿੱਖੀ ਦੀ ਸੇਵਾ ਕਰ ਰਿਹਾ ਹੈ, ਇਹ ਖਜ਼ਾਨਾ ਅਸੀਂ ਹੱਥੋਂ ਗੁਆਉਣਾ ਨਹੀਂ ਚਾਹੁੰਦੇ, ਇਸ ਕਰਕੇ ਮੇਰਾ ਫਰਜ਼ ਹੈ ਕਿ ਮੈਂ ਵਰਤ ਰੱਖਾਂ। ਜਦੋਂ ਸਿਪਾਹੀ ਜਿਉਂਦੇ ਹੋਣ ਤਾਂ ਆਗੂ ਲੜਾਈ ਵਾਸਤੇ ਨਹੀਂ ਜਾਂਦੇ, ਇਜਲਾਸ ਨੇ ਪਹਿਲਾਂ ਮੈਨੂੰ ਇਜਾਜ਼ਤ ਦੇਣੀ ਚਾਹੀਦੀ ਸੀ। ਤੇ ਡਾਕਟਰ ਕਾਲੀਚਰਨ ਜਿਹੜਾ ਇਸ ਮੀਟਿੰਗ ਦੇ ਵਿੱਚ ਸੀ ਉਹਨੇ ਆ ਕੇ ਕਿਹਾ ਕਿ ਮਾਸਟਰ ਜੀ ਨੂੰ ਮਰਤ ਰੱਖਣ ਦੀ ਆਗਿਆ ਦੇਣ ਦਾ ਮਤਲਬ ਕਾਂਗਰਸ ਦੇ ਹੱਥਾਂ ਵਿੱਚ ਖੇਡਣਾ ਹੈ, ਜਿਹੜੀ ਕਿ ਸਿੱਖ ਕੌਮ ਬੇਮਿਸਾਲ ਆਗੂ ਤੋਂ ਛੁਟਕਾਰਾ ਜਿਹੜੀ ਕਾਂਗਰਸ ਸਿੱਖਾਂ ਦੇ ਬੇਮਿਸਾਲ ਆਗੂ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹੈ। ਇਹ ਦੇਖੋ ਇਹ ਗੱਲ ਉਹਨੂੰ ਸਮਝ ਆ ਗਈ ਜਿਹੜਾ ਅਕਾਲੀ ਨਹੀਂ ਸੀ ਡਾਕਟਰ ਕਾਲੀਚਰਨ, ਪਰ ਸਿੱਖਾਂ ਨੂੰ ਇਹ ਗੱਲ ਸਮਝ ਨਹੀਂ ਸੀ ਆਈ ਜਾਂ ਸਿੱਖ ਜਾਣ ਬੁੱਝ ਕੇ ਉਹਨਾਂ ਮਰਵਾਉਣ ਦੇ ਸਾਜ਼ਿਸ਼ ਜਿਹੜੀ ਸੀ ਰੱਖ ਰਹੇ ਸਨ। ਇਹ ਆਪੋ ਦੇ ਵਿੱਚ 3 ਫੁੱਟ ਜਿਹੜੀ ਪੈ ਚੁੱਕੀ ਸੀ। ਸੱਚੀ ਗੱਲ ਤਾਂ ਵਿੱਚੋਂ ਇਹ ਨਿਕਲ ਕੇ ਆਉਂਦੀ ਹੈ ਕਿ ਮਾਸਟਰ ਤਾਰਾ ਸਿੰਘ ਨੂੰ ਮਰਨ ਵਰਤ ਰੱਖਣ ਦੀ ਇੱਕ ਸਾਜ਼ਿਸ਼ ਰਚੀ ਗਈ, ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਜਿਹੜੀ ਸੀ ਉਹ ਰਚੀ ਗਈ, ਕਿਉਂਕਿ ਫਤਿਹ ਸਿੰਘ ਨੇ ਵਰਤ ਛੱਡ ਦਿੱਤਾ ਸੀ, ਉਹਦੀ ਬਦਨਾਮੀ ਹੋਈ, ਤਾਂ ਮਾਸਟਰ ਤਾਰਾ ਸਿੰਘ ਨੂੰ ਵੀ ਉਸੇ ਤਰ੍ਹਾਂ ਦਾ ਬਣਾ ਕੇ ਹੀ ਉਹ ਬਦਲਾ ਜਿਹੜਾ ਸੀ ਲੈਣਾ ਚਾਹੁੰਦੇ ਸਨ। ਮਾਸਟਰ ਤਾਰਾ ਸਿੰਘ ਨੂੰ
मरण वरत रख के दूजे पासे जिहड़ा मास्टर तारा सिंह सी ਉਹ ਆਪ ਮਰਨ ਵਰਤ ਰੱਖ ਕੇ ਪੰਜਾਬੀ ਸੂਬੇ ਦਾ ਸਿਰ ਆਪਣੇ ਸਿਰ ਤੇ ਲੈਣਾ ਚਾਹੁੰਦੇ ਸੀ। ਅੰਦਰ ਹਉਮੈ ਤਾਂ ਹਰ ਬੰਦੇ ਦੇ ਵਿੱਚ ਹੁੰਦੀ ਹੈ, ਭਾਵੇਂ ਉਹ ਲੀਡਰ ਹੋਵੇ ਤੇ ਭਾਵੇਂ ਧਾਰਮਿਕ ਹੋਵੇ ਤੇ ਭਾਵੇਂ ਕੋਈ ਹੋਵੇ, ਇਹ ਹਉਮੈ ਦਾ ਬੀਜ ਹਰ ਬੰਦੇ ਦੇ ਅੰਦਰ ਹੈ। ਉਹ ਭਾਗਾਂ ਵਾਲੇ ਮਨੁੱਖਾਂ ਜਿਹਦੇ ਉੱਤੇ ਗੁਰੂ ਕਿਰਪਾ ਕਰ ਦੇਵੇ ਤੇ ਹਉਮੈ ਤੋਂ ਬਚ ਜਾਂਦਾ ਹੈ। ਹਰ ਬੰਦਾ ਕਹਿੰਦਾ ਮੇਰੇ ਸਿਰ ਤੇ ਤਾਜ ਬੰਨਣਾ ਚਾਹੀਦਾ ਹੈ, ਤੇ ਮਾਸਟਰ ਤਾਰਾ ਸਿੰਘ ਵੀ ਇਹ ਚਾਹੁੰਦੇ ਸੀ ਕਿ ਮੇਰੇ ਸਿਰ ਤੇ ਤਾਜ ਬੱਝੇ ਪੰਜਾਬੀ ਸੂਬੇ ਦਾ। ਉਹਨਾਂ ਨੇ ਇੱਕ ਬਿਆਨ ਦਿੱਤਾ ਫਿਰ ਕਿ ਮੈਂ ਫਤਿਹ ਸਿੰਘ ਦਾ ਵਰਤ ਨਹਿਰੂ ਤੇ ਦਿੱਲੀ ਤੇ ਭਾਵਨਗਰ ਵਿੱਚ ਕੀਤੀ ਤਕਰੀਰ ਦੇ ਵਾਅਦੇ ਦੀ ਬਿਨਾਂ ਤੇ ਛੁਡਾਇਆ ਸੀ। ਉਸ ਵਕਤ ਸਿੱਖਾਂ ਵਿੱਚ ਫੁੱਟ ਦਾ ਮੁਕਾਮ ਆ ਜਾਣ ਕਰਕੇ ਵਰਤ ਛੁਡਾਉਣਾ ਪਿਆ। ਹੁਣ ਮੈਂ ਮਹਿਸੂਸ ਕਰਦਾ ਹਾਂ ਕਿ ਨਹਿਰੂ ਤੇ ਯਕੀਨ ਨਾ ਕਰਨ ਵਾਲੇ ਠੀਕ ਸਨ ਤੇ ਮੈਂ ਉਸ ਵੇਲੇ ਗਲਤ ਸੀ। ਤਾਂ ਮਾਸਟਰ ਤਾਰਾ ਸਿੰਘ ਨੇ ਫਿਰ ਮਰਨ ਵਰਤ ਦਾ ਐਲਾਨ ਦੇ ਮਗਰੋਂ ਗ੍ਰਿਫਤਾਰੀ ਤੋਂ ਬਚਣ ਲਈ ਵੀ ਕਿਤੇ ਅਰੈਸਟ ਨਾ ਕਰ ਲਿਆ ਜਾਵੇ 1 ਜੂਨ ਤੋਂ ਦਰਬਾਰ ਸ਼ਾਹ ਵਿੱਚ ਆ ਗਏ। ਇਸ ਤੋਂ ਜਲਦੀ ਪਿੱਛੋਂ 8 ਜੂਨ ਤੋਂ ਅਕਾਲੀਆਂ ਦੀਆਂ ਫਿਰ ਗ੍ਰਿਫਤਾਰੀਆਂ ਜਿਹੜੀਆਂ ਸੀ ਕੰਮ ਸ਼ੁਰੂ ਹੋ ਗਿਆ। ਅਕਾਲੀਆਂ ਜਿਹੜੀਆਂ ਸੀ ਗ੍ਰਿਫਤਾਰੀਆਂ ਹੋਣ ਲੱਗ ਪਈਆਂ, ਜਿਹਨਾਂ ਵਿੱਚ ਆਤਮਾ ਸਿੰਘ, ਕੇਰ ਸਿੰਘ ਬਰਾਗੀ, ਹਰਬੰਸ ਸਿੰਘ ਮਜੀਠਾ, ਕਈ ਹੋਰ ਐਸੇ ਆਗੂ ਹਨ ਜਿਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੂਜੇ ਪਾਸੇ 11 ਜੂਨ ਨੂੰ ਇੱਕ ਹਿੰਦੂ ਰਾਮੇਸ਼ਵਰ ਆਨੰਦ ਨੇ ਮਾਸਟਰ ਤਾਰਾ ਸਿੰਘ ਦੇ ਵਰਤ ਦੇ ਖਿਲਾਫ਼ ਇੱਕ ਆਪਣਾ ਵਰਤ ਮਰਨ ਵਰਤ ਰੱਖਣ ਦਾ ਐਲਾਨ ਕਰਤਾ ਵੀ ਜੇ ਇਹ ਪੰਜਾਬੀ ਸੂਬੇ ਦੇ ਹੱਕ 'ਚ ਵਰਤ ਰੱਖਦਾ ਤੇ ਮੈਂ ਪੰਜਾਬੀ ਸੂਬੇ ਦੀ ਕਾਇਮੀ ਦੀ ਵਿਰੋਧਤਾ ਦੇ ਵਿੱਚ ਆਪਣਾ ਮਰਨ ਵਰਤ ਰੱਖ ਰਿਹਾ ਉਹਦੇ ਐਲਾਨ ਕਰ। ਫਿਰ ਮੈਂ ਬੇਨਤੀ ਕਰਦੇ ਹਾਂ ਵੀ ਜੈ ਇਹ ਜਿਹੜੀ ਸੋਚ ਸੀ ਇਹ ਸੋਚ ਸਿੱਖ ਵਿਰੋਧੀ ਤੇ ਕਹਿ ਲਈਏ ਪੰਜਾਬ ਵਿਰੋਧੀ ਸੋਚ ਸੀ, ਜਿਹਦੇ ਵਿੱਚੋਂ ਹਰ ਸੋਚ ਜਿਹੜੀ ਪੰਜਾਬ ਦੇ ਹੱਕ ਸੀ ਉਹਦੀ ਵਿਰੋਧਤਾ ਕਰਨਾ ਇਹਨਾਂ ਦਾ ਕੰਮ ਸੀ। ਉੱਧਰ 29 ਜੂਨ 1961 ਨੂੰ ਬਲਦੇਵ ਸਿੰਘ ਦੀ ਜਿਹੜੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਜਿਹੜੇ ਡਿਫੈਂਸ ਮਿਨਿਸਟਰ ਵੀ ਰਹੇ ਸਾਬਕਾ, ਮਾਸਟਰ ਜੀ ਨੇ ਬੜੀ ਮੁਸ਼ਕਲ ਨਾਲ ਫਤਿਹ ਸਿੰਘ ਨੂੰ ਆਪਣੇ ਵੱਲੋਂ ਅਰਦਾਸ ਵਿੱਚ ਸ਼ਾਮਿਲ ਹੋਣ ਵਾਸਤੇ ਭੇਜਿਆ। ਭੋਗ ਦੇ ਮਗਰੋਂ ਫਤਿਹ ਸਿੰਘ ਤੇ ਹੋਰ ਸਾਥੀਆਂ ਨੇ ਫਿਰ ਦਰਬਾਰ ਸਾਹਿਬ ਜਾ ਕੇ ਡੇਰੇ ਲਾ ਲਏ, ਹੁਣ ਪਿੱਛਾ ਨਹੀਂ ਛੱਡਦੇ। 1 ਜੁਲਾਈ ਨੂੰ ਪੰਜਾਬੀ ਹੁਡਿਆਰੇ ਨੇ, ਹਰਚਰਨ ਸਿੰਘ ਹੁਡਿਆਰੇ ਨੇ ਇੱਕ ਐਲਾਨ ਕੀਤਾ ਕਿ ਜੇ ਪੰਜਾਬੀ ਸੂਬਾ ਨਾ ਬਣਾਇਆ ਗਿਆ ਤਾਂ ਫਿਰ ਅਸੀਂ ਸਿੱਖ ਸਟੇਟ ਦੀ ਮੰਗ ਕਰਾਂਗੇ, ਵੱਖਰੀ ਸਟੇਟ ਦੀ ਮੰਗ ਕਰਾਂਗੇ। ਮਾਸਟਰ ਤਾਰਾ ਸਿੰਘ ਨੇ ਫਿਰ ਉਹਦਾ ਉਲਟ ਬਿਆਨ ਦੇ ਦਿੱਤਾ ਵੀ ਸਿੱਖ ਸਟੇਟ ਦੀ ਮੰਗ ਕਰਨਾ ਪਾਗਲਪਨ ਹੈ। ਚਲੋ ਆਪਸੀ ਵਿਰੋਧ ਜਿਹੜਾ ਇੰਨਾ ਕੁ ਵੱਧ ਗਿਆ ਸੀ ਵੀ ਇਹ ਕਿਸ ਪਾਸੇ ਨੂੰ ਬਿਆਨ ਦਿੰਦਾ ਹੈ, ਕਿਸ ਪਾਸੇ ਨੂੰ ਬਿਆਨ ਦੇ ਰਿਹਾ ਸੀ। ਤੋ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ 12 ਜੁਲਾਈ 1961 ਨੂੰ। ਉੱਥੇ ਕਿਹਾ ਜਾਂਦਾ ਹੈ ਮਾਸਟਰ ਜੀ ਬਿਆਨ ਦਿੰਦੇ ਕਿ ਪੰਜਾਬੀ ਸੂਬੇ ਦੇ ਸਵਾਲ ਤੇ ਰਾਏਸ਼ੁਮਾਰੀ ਕਰਾਉਣ ਲਈ ਤਿਆਰ ਹਨ, ਜੋ ਰਾਏਸ਼ੁਮਾਰੀ ਕਰਾ ਲੈਣ। ਪਰ ਸਰਕਾਰ ਇਹ ਗੱਲ ਕਿੱਥੇ ਮੰਨ ਸਕਦੀ ਸੀ, ਸਰਕਾਰ ਨੂੰ ਤਾਂ ਪਤਾ ਹੀ ਸੀ ਕਿ ਰਾਏਸ਼ੁਮਾਰੀ ਤਾਂ ਪੰਜਾਬੀ ਸੂਬੇ ਦੇ ਹੱਕ 'ਚ ਹੋਵੇਗੀ। ਇਸ ਕਰਕੇ ਸਾਰਾ ਕੁਝ ਫੇਲ ਹੋਣ ਦੇ ਬਾਅਦ 15 ਅਗਸਤ 1961 ਨੂੰ ਮਾਸਟਰ ਤਾਰਾ ਸਿੰਘ ਜੀ ਨੇ ਅਕਾਲ ਤਖ਼ਤ ਤੇ ਅਰਦਾਸ ਕਰਕੇ ਮੰਜੀ ਸਾਹਿਬ ਜੋ ਫਤਿਹ ਸਿੰਘ ਵੱਲੋਂ 1960 ਦੇ ਵਿੱਚ ਵਿਸ਼ੇਸ਼ ਤਿਆਰ ਕਰਾਈ ਗਈ ਸੀ, ਉਸ ਆਪਣਾ ਵਰਤ ਜਿਹੜਾ ਸੀ ਉੱਥੇ ਬੈਠ ਕੇ ਸ਼ੁਰੂ ਕਰ ਦਿੱਤਾ, ਜਿਹਨੂੰ ਝੋਂਪੜੀ ਕਹਿੰਦੇ ਨੇ, ਝੋਂਪੜੀ 'ਚ ਬਹਿ ਕੇ ਆਪਣਾ ਵਰਤ ਸ਼ੁਰੂ ਕਰ ਦਿੱਤਾ। 28 ਮਈ 1961 ਤੋਂ 14 ਅਗਸਤ 1961 ਤੱਕ ਜਿਹੜਾ ਟਾਈਮ ਲੰਘਿਆ ਸੀ, 78 ਦਿਨ ਤੱਕ ਇਹਨਾਂ ਅਕਾਲੀ ਆਗੂਆਂ ਨੇ ਅਕਾਲ ਤਖ਼ਤ ਤੇ ਡੇਰੇ ਲਾ ਰੱਖੇ ਸਨ, ਬੈਠੇ ਹੀ ਉੱਥੇ ਰਹੇ। ਸਮਝੋ, ਚਾਹੀਦਾ ਤੇ ਸੀ ਕਿ ਜਲਸੇ ਕਰਦੇ, ਪੰਜਾਬੀ ਸੂਬੇ ਦੇ ਹੱਕ ਦੇ ਵਿੱਚ ਜਲੂਸ ਕੱਢਦੇ, ਨਜ਼ਾਰੇ ਕਰਦੇ, ਪੰਜਾਬ ਵਿੱਚ ਮੋਰਚੇ ਵਾਲਾ ਮਾਹੌਲ ਪੈਦਾ ਕਰਦੇ। ਪਰ ਜਾਂ ਤਾਂ ਕਹਿ ਲਈਏ ਵੀ ਗ੍ਰਿਫਤਾਰੀ ਦੇ ਡਰ ਤੋਂ ਤੇ ਜਾਂ ਸਰਕਾਰ ਨਾਲ ਮਿਲੇ ਹੋਣ ਕਰਕੇ ਤੇ ਫਤਿਹ ਸਿੰਘ ਤੇ ਹੁਡਿਆਰਾ ਤੇ ਮੋਰਚਾ ਕਮੇਟੀ ਵਾਲੇ ਆਗੂਆਂ ਨੇ ਵਰਤ ਸੰਬੰਧੀ ਪ੍ਰਚਾਰ ਕਰਨ ਦੀ ਕੋਈ ਕੋਸ਼ਿਸ਼ ਹੀ ਨਹੀਂ ਕੀਤੀ। ਸਿਰਫ ਮਾਸਟਰ ਮਗਰੋਂ ਮੈਂ ਵਰਤ ਰੱਖਾਂਗਾ ਵਾਲਾ ਬਿਆਨ ਕੇਵਲ ਫਤਿਹ ਸਿੰਘ ਨੇ ਦਿੱਤਾ, ਬਾਕੀ ਅਕਾਲੀ ਦਲ ਨੇ ਮਾਸਟਰ ਦੀ ਕੋਈ ਇਹ ਕਹਿ ਲਈਏ ਸਪੋਰਟ ਨਹੀਂ ਕੀਤੀ, ਦੂਜੇ ਲਫ਼ਜ਼ਾਂ 'ਚ ਕਹਿ ਦਈਏ। ਬਾਕੀ ਸਾਰੇ ਆਪਣਾ ਮੂੰਹ ਬੰਦ ਕਰਕੇ ਆਗੂ ਤਮਾਸ਼ਾ ਜਿਹੜਾ ਸੀ ਉਹ ਦੇਖਦੇ ਰਹੇ। ਇਉਂ ਜਾਪਦਾ ਵੀ ਇਹਦੇ 'ਚੋਂ ਗੱਲ ਨਿਕਲ ਕੇ ਆਉਂਦੀ ਹੈ ਕਿ ਅਕਾਲੀ ਆਗੂ ਨਹਿਰੂ ਤੇ ਕੈਰੋ ਨਾਲ ਰਲ ਮਿਲ ਕੇ ਚਾਹੁੰਦੇ ਸਨ ਕਿ ਮਾਸਟਰ ਤਾਰਾ ਸਿੰਘ ਦਾ ਭੋਗ ਪੈ ਜਾਏ, ਮਰ ਜਾਏ, ਖਤਮ ਹੋ ਜਾਏ ਤੇ ਸਾਡੀ ਜਾਨ ਜਿਹੜੀ ਕਿਸੇ ਤਰ੍ਹਾਂ ਛੁੱਟ ਜਾਏ, ਕੋਈ ਹੋਰ ਲੀਡਰਸ਼ਿਪ ਜਿਹੜੀ ਹੈ ਕਿਸੇ ਹੋਰ ਦੇ ਹੱਥਾਂ 'ਚ ਚੱਲ ਜਾਏ। ਕਾਂਗਰਸ ਵੀ ਚਾਹੁੰਦੀ ਸੀ ਤੇ ਅਕਾਲੀਆਂ ਦੇ ਅੰਦਰੋਂ ਅੰਦਰੀ ਆਗੂ ਵੀ ਚਾਹੁੰਦੇ ਸਨ।
ਨਹਿਰੂ ਨੇ ਇੱਕ ਚਿੱਠੀ ਲਿਖੀ 17 ਅਗਸਤ 1961 ਨੂੰ ਮਰਨ ਵਰਤੇ ਦੇ ਬੈਠਣ ਤੋਂ ਬਾਅਦ, ਤੇ ਉਹ 18 ਤਰੀਕ ਨੂੰ ਉਸ ਚਿੱਠੀ ਦੇ ਉੱਤੇ ਵਰਕਿੰਗ ਕਮੇਟੀ ਨੇ ਵਿਚਾਰ ਕੀਤੀ ਪਰ ਕੋਈ ਫੈਸਲਾ ਨਾ ਹੋਇਆ। ਮਹਾਰਾਜਾ ਪਟਿਆਲਾ ਨੇ ਇੱਕ ਫਾਰਮੂਲਾ ਪੇਸ਼ ਕੀਤਾ ਕਿ ਪੰਜਾਬੀ ਨੂੰ ਸਾਰੇ ਪੰਜਾਬ ਦੀ ਬੋਲੀ ਬਣਾ ਦਿੱਤਾ ਜਾਵੇ, ਪਰ ਅਕਾਲੀ ਦਲ ਨੇ ਇਹ ਫਾਰਮੂਲਾ 29 ਅਗਸਤ ਨੂੰ ਰੱਦ ਕਰ ਦਿੱਤਾ। 22 ਤਰੀਕ ਨੂੰ ਨਹਿਰੂ ਨੇ ਫਤਿਹ ਸਿੰਘ ਨੂੰ ਮੁਲਾਕਾਤ ਦਾ ਸੱਦਾ ਦਿੱਤਾ। 23 ਤੋਂ 25 ਅਗਸਤ ਤੱਕ ਫਤਿਹ ਸਿੰਘ ਤੇ ਗੁਰਨਾਮ ਸਿੰਘ ਨਹਿਰੂ ਨੂੰ ਮਿਲਦੇ ਹਨ, ਜਾ ਕੇ ਮਿਲਦੇ ਨੇ, ਪਰ 26 ਤਰੀਕ ਨੂੰ ਕੈਰੋ ਨੇ ਮਾਸਟਰੀ ਦਾ ਵਰਤ ਛਡਾਉਣ ਲਈ ਸਾਰੇ ਆਗੂਆਂ ਨੂੰ ਕੋਸ਼ਿਸ਼ਾਂ ਕਰਨ ਵਾਸਤੇ ਅਪੀਲ ਕਰ ਦਿੱਤੀ। ਇਸ ਦਿਨ ਦੂਜੇ ਆਗੂ ਜਿਹੜੇ ਪੰਜਾਬ ਦੇ ਮੌਲੀ ਚੰਦਰ ਸ਼ਰਮਾ, ਕੇ ਐਮ ਮੁਨਸ਼ੀ, ਮਹਾਂ ਦਿਗਵਿਜੇ ਨਾਥ, ਇਹ ਸਾਰੇ ਆਗੂ ਮਾਸਟਰ ਤਾਰਾ ਸਿੰਘ ਨੂੰ ਮਿਲਣ ਜਾਂਦੇ ਹਨ। 28 ਤਰੀਕ ਨੂੰ ਮਾਸਟਰ ਤਾਰਾ ਸਿੰਘ ਨੇ ਬਿਆਨ ਦਿੱਤਾ ਕਿ ਜੇ ਪੰਜਾਬੀ ਸੂਬੇ ਨੂੰ ਅਸੂਲੀ ਤੌਰ ਤੇ ਮੰਨ ਲਿਆ ਜਾਵੇ ਤਾਂ ਉਹ ਤਾਂ ਵਰਤ ਛੱਡ ਦੇਣਗੇ, ਜੇ ਉਹਦੀ ਅਸੂਲੀ ਤੌਰ ਤੇ ਮੰਨ ਲਿਆ ਜਾਵੇ। ਸਾਰਿਆਂ ਦੇ ਪ੍ਰੈਸ਼ਰ ਪਾਉਣ ਤੇ ਢੰਗ ਸੀ ਮਾਸਟਰ ਤਾਰਾ ਸਿੰਘ ਨੂੰ ਬਦਨਾਮ ਕਰਨ ਦਾ, ਵੀ ਕਿਸੇ ਢੰਗ ਨਾਲ ਵਰਤ ਛੱਡ ਦੇਵੇ ਤੇ ਸਿੱਖਾਂ ਵਿੱਚ ਵੀ ਇਹਦੀ ਬਦਨਾਮੀ ਜਿਹੜੀ ਉਸੇ ਤਰ੍ਹਾਂ ਹੋ ਜਾਏ। ਪਰ ਦੂਜੇ ਪਾਸੇ 29 ਅਗਸਤ 1961 ਨੂੰ ਜਵਾਹਰ ਲਾਲ ਨਹਿਰੂ ਪਾਰਲੀਮੈਂਟ ਦੇ ਵਿੱਚ ਇੱਕ ਸਟੇਟਮੈਂਟ ਦਿੰਦੇ ਨੇ ਭਾਰਤ ਦੇ ਪ੍ਰਧਾਨ ਮੰਤਰੀ ਕਿ ਪੰਜਾਬ ਦੀ ਵੰਡ ਜਿਹੜੀ ਆ ਨੁਕਸਾਨਦੇਹ ਹੋਵੇਗੀ। ਨਹਿਰੂ ਨੇ ਸਿੱਖਾਂ ਨਾਲ ਵਿਤਕਰੇ ਸੰਬੰਧੀ ਪੜਤਾਲ ਕਰਾਉਣ ਦੀ ਹਾਂ ਕੀਤੀ ਵੀ ਸਾਡੇ ਨਾਲ ਵਿਤਕਰਾ, ਮੈਂ ਉਹਦੀ ਜਾਂਚ ਕਰਾਵਾਂਗਾ। ਜਾਂਚ ਕੀ ਕਰਨਾ ਸੀ, ਸਿੱਧਾ ਤਾਂ ਗੱਲ ਸੀ ਵੀ ਨਹਿਰੂ ਪੰਜਾਬੀ ਸੂਬਾ ਨਹੀਂ ਬਣੇਗਾ, ਇਹ ਨਹਿਰੂ ਦੇ ਬਿਆਨ ਤੇ ਜਿਹੜਾ ਉਹਨੇ ਮਰਨ ਵਰਤ ਰੱਖਿਆ ਸੀ ਰਮੇਸ਼ਵਰਾਨੰਦ ਨੇ, ਉਹਨਾਂ 31 ਅਗਸਤ ਨੂੰ ਆਪਣਾ ਵਰਤ ਖੋਲ ਦਿੱਤਾ, ਜਿਹੜੇ ਇਹ ਰੱਖਿਆ ਸੀ ਵੀ ਨਹੀਂ ਬਣਨਾ ਚਾਹੀਦਾ, ਉਹਦਾ ਗੱਲ ਪੂਰੀ ਹੋ ਗਈ। ਰਾਜਗੋਪਾਲ ਆਚਾਰੀਆ ਜਿਹੜਾ ਸੀ ਉਹਨੇ ਪੰਜਾਬੀ ਸੂਬੇ ਦੀ ਹਮਾਇਤ ਕਰ ਦਿੱਤੀ ਵੀ ਇਹ ਹੋਣੀ ਚਾਹੀਦੀ ਹੈ, ਬੋਲੀਆਂ ਦੇ ਆਧਾਰ ਤੇ ਜਿੱਥੇ ਬਣੇ ਹਨ ਉਹ ਹੋਣੇ ਚਾਹੀਦੇ ਨੇ, ਤੇ ਉਹ ਇਸ ਕਰਕੇ ਸਾਨੂੰ ਇਹਦੀ ਹਮਾਇਤ ਕਰਨੀ ਚਾਹੀਦੀ ਹੈ। ਤੇ 1 ਸਤੰਬਰ ਨੂੰ ਮਾਸਟਰ ਤਾਰਾ ਸਿੰਘ ਨੇ ਕਿਹਾ ਕਿ ਪੰਜਾਬੀ ਸੂਬਾ ਨਾ ਬਣਾਉਣਾ ਸਿੱਖਾਂ ਨਾਲ ਵਿਤਕਰਾ ਹੈ, ਜੇ ਸਰਕਾਰ ਸਿੱਖਾਂ ਨਾਲ ਵਿਤਕਰੇ ਬਾਰੇ ਇੱਕ ਹਾਈ ਪਾਵਰ ਕਮਿਸ਼ਨ ਬਣਾ ਦੇਵੇ, ਜੇ ਉਹ ਵਾਕਿਆ ਹੀ ਉਹਦੀ ਇਨਕੁਆਇਰੀ ਕਰਾਉਣ ਤਾਂ ਮੈਂ ਮਰਨ ਵਰਤ ਛੱਡ ਦਿਆਂਗਾ, ਮੈਨੂੰ ਮਰਨ ਵਰਤ ਰੱਖਣ ਦਾ ਚਾਅ ਨਹੀਂ ਹੈ, ਪਰ ਸਾਨੂੰ ਹੱਕ ਸਾਡੇ ਮਿਲਣੇ ਚਾਹੀਦੇ ਆ। ਇਸੇ ਦਿਨ ਫਿਰ ਮਲੇਰਕੋਟਲੇ ਨੇ ਤੇ ਨਵਾਬ ਮਲੇਰਕੋਟਲੇ ਨੇ ਪੈਪਸੂ ਸਟੇਟ ਦੀ ਦੁਬਾਰਾ ਕਾਇਮੀ ਦੀ ਇੱਕ ਮੰਗ ਵੀ ਰੱਖ ਦਿੱਤੀ, ਜਿਹੜਾ ਪੈਪਸੂ ਸਟੇਟ ਖਤਮ ਕਰ ਦਿੱਤੀ ਗਈ ਸੀ 1956 ਦੇ ਵਿੱਚ, ਆਪਾਂ ਪਿੱਛੇ ਦਾ ਇਤਿਹਾਸ ਪੜ੍ਹ ਚੁੱਕੇ ਹਾਂ। 2 ਸਤੰਬਰ ਨੂੰ ਮਾਸਟਰ ਜੀ ਨੇ ਜਾਇਆ ਪ੍ਰਕਾਸ਼ ਨਰਾਇਣ ਨੂੰ ਪੰਜਾਬੀ ਸੂਬੇ ਲਈ ਵਿੱਚ ਸਾਲਿਸ ਕਹਿੰਦੇ ਅਸੀਂ ਸਮਝੌਤਾ ਕਰਾਉਣ ਵਾਲਾ, ਉਹਨੂੰ ਮੰਗ ਜਿਹੜੀ ਸੀ ਉਹ ਰੱਖ ਦਿੱਤੀ ਵੀ ਜੈ ਪ੍ਰਕਾਸ਼ ਨਰਾਇਣ ਨੂੰ ਸਾਲਿਸ ਬਣਾ ਦਿੱਤਾ ਜਾਏ। ਮਾਸਟਰ ਤਾਰਾ ਸਿੰਘ ਨੇ ਇੱਕ ਫੋਰਨ ਦਾ ਪੱਤਰਕਾਰ ਸੀ ਉਹਨਾਂ ਨਾਲ ਸਿੱਖਾਂ ਨਾਲ ਵਿਤਕਰੇ ਦਾ ਕੇਸ, ਉਹਨੂੰ ਕਿਹਾ ਵੀ UNO ਵਿੱਚ ਲੈ ਕੇ ਜਾ, ਯੂਨਾਈਟਿਡ ਨੇਸ਼ਨ ਆਰਗਨਾਈਜੇਸ਼ਨ ਦੇ ਵਿੱਚ ਉਹਦੇ ਚ ਲੈ ਕੇ ਜਾਓ। ਕਮਿਊਨਿਸਟ ਪਾਰਟੀ ਨੇ ਵੀ ਪੰਜਾਬੀ ਸੂਬੇ ਦੀ ਹਮਾਇਤ ਕਰ, ਕਾਮਰੇਡਾਂ ਨੇ ਵੀ ਹਮਾਇਤ ਕਰ। 2 ਸਤੰਬਰ ਨੂੰ ਮਰਾਰਜੀ ਦਸਾਈ ਜਿਹੜਾ ਸੀ ਉਹਨੇ ਪੰਜਾਬੀ ਸੂਬੇ ਸਵਾਲ ਤੇ ਵਿਚੋਲੇ ਦੀ ਮੰਗ ਰੱਦ ਕਰ ਦਿੱਤੀ, ਵੀ ਨਹੀਂ ਇਹ ਨਹੀਂ ਹੋ ਸਕਦਾ ਕੋਈ ਸਾਲਸ ਜਿਹੜਾ ਉਹਨੂੰ ਮੰਨ ਲਿਆ ਜਾਏ ਜਾਂ ਵਿਚੋਲਾ ਪਾ ਲਿਆ ਜਾਏ, ਇਹ ਗੱਲ ਨਹੀਂ ਹੋ ਸਕਦੀ। ਬੜੀ ਤੇਜ਼ੀ ਨਾਲ ਘਟਨਾਵਾਂ ਬੀਤ ਰਹੀਆਂ ਹਨ ਜਿਹਨਾਂ ਦੇ ਤਰੀਕਾਂ ਦਾ ਵਰਣਨ ਕਰਨਾ ਵੀ ਕਈ ਵਾਰੀ ਮੁਸ਼ਕਿਲ ਜਿਹਾ ਹੁੰਦਾ ਹੈ। 3 ਸਤੰਬਰ ਨੂੰ ਫਿਰ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੇ ਸਰਦੂਲ ਸਿੰਘ ਤੇ ਕਰਤਾਰ ਸਿੰਘ ਦੀ ਹਮਾਇਤ ਵਿੱਚ, ਪਰ ਜੋਗਿੰਦਰ ਸਿੰਘ ਦੀ ਵਿੱਚ ਰੇਖੀ ਦੇ ਵਿਰੋਧ ਵਿੱਚ, ਮਾਸਟਰ ਤਾਰਾ ਸਿੰਘ ਨੂੰ ਗੁਰਦੁਆਰਾ ਹੱਦ ਤੋਂ ਬਾਹਰ ਵਰਤ ਰੱਖਣ ਦਾ ਨੋਟਿਸ ਦੇ ਦਿੱਤਾ। ਗੁਰਦੁਆਰਾ ਜਿਹੜੇ ਹਨ ਜੁਡੀਸ਼ੀਅਲ ਕਮਿਸ਼ਨ ਦੇ ਅੰਡਰ ਆਉਂਦੇ ਨੇ, ਇਹਦੀਆਂ ਇਲੈਕਸ਼ਨ ਵੀ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਹੀ ਕਰਾਉਂਦਾ ਹੈ, ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹਨ, ਨਾਲ ਅੰਡਰ ਸੈਂਟਰ ਗਵਰਨਮੈਂਟ, ਪਰ ਨਾਲ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਬਣਿਆ ਹੁੰਦਾ ਹੈ, ਪਹਿਲਾਂ ਉਹ ਸਾਰੀਆਂ ਵੋਟਾਂ ਦਾ ਕੰਮ ਦੇਖਦਾ, ਉਸ ਤੋਂ ਬਾਅਦ ਇਲੈਕਸ਼ਨ ਹੁੰਦੀ ਹੈ। ਉਹਨੇ ਨੋਟਿਸ ਕੱਢ ਦਿੱਤਾ ਕਿ ਮਾਸਟਰ ਤਾਰਾ ਸਿੰਘ ਜਿਹੜਾ ਗੁਰਦੁਆਰੇ ਦੀ ਹੱਦ ਤੋਂ ਬਾਹਰ ਵਰਤ ਰੱਖੇ। 5 ਸਤੰਬਰ ਨੂੰ ਸੁਬਡਨ ਪੁਲਿਸ ਨੇ ਸ਼੍ਰੋਮਣੀ ਕਮੇਟੀ ਨੂੰ ਮਾਸਟਰ ਤਾਰਾ ਸਿੰਘ ਤੋੜਦਾ ਤੇ ਗੁਰਬਖਸ਼ ਨੂੰ ਇੱਕ ਪੁਲਿਸ ਕੋਲ ਪੇਸ਼ ਹੋਣ ਦਾ ਨੋਟਿਸ ਜਿਹੜਾ ਸੀ ਭੇਜ ਦਿੱਤਾ। ਤੇ 7 ਸਤੰਬਰ ਨੂੰ 1961 ਨੂੰ ਮਾਸਟਰ ਤਾਰਾ ਸਿੰਘ ਤੇ ਫਤਿਹ ਸਿੰਘ ਨੂੰ ਭਗੌੜੇ ਕਰਾਰ ਦੇ ਦਿੱਤਾ ਗਿਆ ਵੀ ਇਹਨਾਂ ਨੇ ਪੁਲਿਸ ਦੇ ਨੋਟਿਸ ਦਾ ਕੋਈ ਜਵਾਬ ਨਹੀਂ ਆਇਆ, ਸਿਰੇ ਭਗੌੜੇ ਆ, ਦੋਸ਼ੀ ਕਰਾਰ
ਭਗੌੜੇ ਦੋਸ਼ੀ ਜਿਹਨੂੰ ਅਸੀਂ ਕਹਿੰਦੇ ਹਾਂ, ਭਗੌੜੇ ਦੋਸ਼ੀ ਜਿਹੜੇ ਆ ਉਹ ਇਕਰਾਰ ਦੇ ਦਿੱਤੇ ਗਏ। ਉਹ 9 ਸਤੰਬਰ 1961 ਨੂੰ ਲੰਡਨ ਦੇ ਸਿੱਖਾਂ ਨੇ ਯੂਐਨਓ ਵਿੱਚ ਸਿੱਖਾਂ ਨਾਲ ਪੰਜਾਬੀ ਸੂ ਦੇ ਸੰਬੰਧੀ ਵਿਤਕਰੇ ਕਾਰਨ ਲਿਖਤੀ ਪ੍ਰੋਟੈਸਟ ਭੇਜਿਆ ਤੇ 12 ਸਤੰਬਰ 1961 ਨੂੰ ਗੁਰਮੁਖ ਸਿੰਘ ਮੁਸਾਫਰ ਨੇ ਮਾਸਟਰ ਜੀ ਨਾਲ ਮੁਲਾਕਾਤ ਕੀਤੀ ਹੈ। ਇਸ ਮਗਰੋਂ ਅਕਾਲੀਆਂ ਨਾਲ ਗੱਲਬਾਤ ਕਰਨ ਨੂੰ ਕੋਈ ਉਤਸ਼ਾਹ ਨਾ ਦੇਣ ਦਾ ਫੈਸਲਾ ਕਰ ਲਿਆ। 2 ਦਿਨ ਬਾਅਦ ਕੈਰੋ ਨੇ ਅਕਾਲੀਆਂ ਉੱਤੇ ਪਾਕਿਸਤਾਨ ਨੂੰ ਮਿਲੇ ਹੋਣ ਦਾ ਦੋਸ਼ ਲਾਇਆ। ਇਹ ਕੰਮ ਤਾਂ ਪੱਕਾ ਹੀ ਹੈ ਨਾ, ਸਿੱਖ ਜਿਹੜੇ ਹਨ ਉਹ ਹੋਰ ਤਾਂ ਹੋਰ ਨੇ, ਪਾਕਿਸਤਾਨ ਦੇ ਏਜੰਟ ਜ਼ਰੂਰ ਬਣ ਜਾਂਦੇ ਹਨ। ਇੱਕ ਕ੍ਰਿਕਟ ਦਾ ਮੈਚ ਖੇਡਦਿਆਂ ਹੋਇਆ ਇੱਕ ਖਿਡਾਰੀ ਕੋਲੋਂ ਕੈਚ ਡ੍ਰੌਪ ਹੋ ਗਿਆ, ਕੈਚ ਛੁੱਟ ਗਿਆ ਤੇ ਉਹ ਪਾਕਿਸਤਾਨ ਦਾ ਏਜੰਟ ਜਿਹੜਾ ਸੀ ਬਣਾ ਦਿੱਤਾ ਗਿਆ, ਖਾਲਿਸਤਾਨੀ ਹੋ ਗਿਆ। ਇੰਨੀ ਕੁ ਤਾਂ ਸਾਡੀ ਸੋਚ ਹੈ, ਇੰਨੀ ਕੁ ਸੋਚੀ ਸੋਚ ਦੇ ਅਸੀਂ ਮਾਲਕ ਹਾਂ। ਰੀਸੈਂਟਲੀ 2-3 ਦਿਨ ਦੀ ਪਹਿਲਾਂ ਦੀ ਮੈਚ ਦੀ ਗੱਲ ਹੈ ਜਿਹੜਾ 6 ਤਰੀਕ ਨੂੰ ਸ਼ਾਇਦ ਹੋਇਆ ਤੇ ਉਹਦੇ ਇੱਕ ਅਰਸ਼ਦੀਪ ਸਿੰਘ ਕ੍ਰਿਕਟਰ ਹੈ ਉਹਦੇ ਕੋਲੋਂ ਕੈਚ ਡ੍ਰੌਪ ਹੋ ਗਿਆ ਤੇ ਸਾਰਿਆਂ ਦੇ ਵਿੱਚ ਅਰਸ਼ਦੀਪ ਨੂੰ ਖਾਲਿਸਤਾਨੀ ਤੇ ਪਾਕਿਸਤਾਨੀ ਏਜੰਟ ਕਹਿ ਕੇ ਉਹਦੀ ਬਦਨਾਮੀ ਕੀਤੀ ਗਈ। ਇੱਕ ਨੌਜਵਾਨ ਖਿਡਾਰੀ ਜਦੋਂ ਕੁਛ ਨਾ ਲੱਭੇ ਉਦੋਂ ਇਹ ਸਿੱਖਾਂ ਨੂੰ ਪਾਕਿਸਤਾਨ ਦੇ ਏਜੰਟ ਕਹਿਣ ਦਾ ਕੰਮ ਤਾਂ ਸ਼ੁਰੂ ਹੋ ਹੀ ਜਾਂਦਾ ਹੈ। ਇਹ ਕੰਮ ਉਸਨੇ ਕੈਰੋ ਨੇ ਵੀ ਕੀਤਾ। ਮੈਨੂੰ ਲੱਗਦਾ ਪਹਿਲੀ ਵਾਰੀ ਕੰਮ ਹੀ ਪ੍ਰਤਾਪ ਸਿੰਘ ਕੈਰੋ ਤੋਂ ਸ਼ੁਰੂ ਹੋਇਆ ਹੋਏਗਾ ਜੇ ਅਕਾਲੀ ਜਿਹੜੇ ਪਾਕਿਸਤਾਨ ਦੇ ਨਾਲ ਮਿਲੇ ਹੋਏ ਨੇ ਉੱਥੋਂ ਇਹ ਗੱਲ ਜਿਹੜੀ ਸ਼ੁਰੂ ਹੋਈ, ਜਿਹੜੇ ਕੈਰੋ ਤੋਂ ਕੰਮ ਸ਼ੁਰੂ ਹੋਇਆ ਅੱਜ ਤੱਕ ਖਤਮ ਹੀ ਨਹੀਂ ਹੋਇਆ। ਜਿਹੜੀ ਸਰਕਾਰ ਆਉਂਦੀ ਹੈ ਉਹ ਸਰਕਾਰ ਸਿੱਖਾਂ ਨੂੰ ਪਾਕਿਸਤਾਨ ਦੇ ਨਾਲ ਮਿਲੇ ਹੋਣ ਦੀ ਗੱਲ ਦਾ ਤਗਮਾ ਜਿਹੜਾ ਹੈ ਮੈਡਲ ਗੋਲਡ ਮੈਡਲ ਤੇ ਦਿੱਤਾ ਜਾਂਦਾ। ਉਸ ਤੋਂ ਬਾਅਦ 15 ਤੇ 16 ਸਤੰਬਰ ਨੂੰ ਪੁਲਿਸ ਨੇ ਅੰਬਾਲਾ, ਲੁਧਿਆਣਾ, ਨਾਭਾ, ਫਤਿਹਗੜ੍ਹ ਸਾਹਿਬ, ਜੈਤੋ, ਕਪੂਰਥਲਾ ਤੇ ਫਰੀਦਕੋਟ ਦੇ ਗੁਰਦੁਆਰਿਆਂ ਵਿੱਚ ਦਾਖਲ ਹੋ ਕੇ ਅਕਾਲੀ ਵਰਕਰ ਗ੍ਰਿਫਤਾਰ ਕਰ ਲਏ। ਗੁਰਦੁਆਰੇ 'ਚ ਵੜ ਕੇ ਪੁਲਿਸ ਅਕਾਲੀਆਂ ਨੂੰ ਫੜ ਲਿਆ। ਚੀਫ਼ ਖਾਲਸਾ ਦੀਵਾਨ ਨੇ ਨਿੰਦਾ ਕੀਤੀ। 18 ਸਤੰਬਰ ਨੂੰ ਗੁਰਨਾਮ ਸਿੰਘ ਮਹਾਰਾਜਾ ਪਟਿਆਲਾ ਗੱਲਬਾਤ ਵੀ ਫੇਲ ਹੋ ਗਈ। 20 ਸਤੰਬਰ ਨੂੰ ਪੰਜਾਬੀ ਸੂਬੇ ਦੇ ਵਰਤੇ ਸਵਾਲ ਤੇ ਅਕਾਲੀ MLA ਅਸੈਂਬਲੀ 'ਚ ਵਾਕਆਊਟ ਕਰ ਗਏ। ਇਸ ਮਗਰੋਂ ਦਿੱਲੀ ਦੇ ਵਿੱਚ ਅਕਾਲੀ ਸਰਕਾਰ ਗੱਲਬਾਤ ਵੀ ਚੱਲੀ। ਲਾਲ ਬਹਾਦਰ ਸ਼ਾਸਤਰੀ ਉਸਦੇ ਮੰਤਰੀ ਸੀ, ਬੰਗਲੌਰ ਦਾ ਦੌਰਾ ਆਪਣਾ ਰੱਦ ਕਰਕੇ 26 ਤਰੀਕ ਨੂੰ ਗੱਲਬਾਤ ਵਿੱਚ 26 ਤਰੀਕ ਨੂੰ ਗੱਲਬਾਤ ਕੀਤੀ ਪਰ ਉਹ ਗੱਲਬਾਤ ਵੀ ਫੇਲ ਹੋ ਗਈ। ਅਕਾਲੀਆਂ ਵੱਲੋਂ ਮਹਾਰਾਜ ਪਟਿਆਲਾ ਨੂੰ ਗੱਲਬਾਤ ਖਤਮ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ ਵੀ ਤੁਸੀਂ ਵਿੱਚ ਵਿਚੋਲਗਰੀ ਨਾ ਕਰੋ, ਇਹ ਜੋ ਹੈਗਾ ਇਹ ਕੁਛ ਨਹੀਂ ਹੋਣਾ, ਇਹ ਕੰਮ ਖਤਮ ਹੋ ਗਿਆ। ਤੋ ਅਕਾਲੀ ਦਲ ਵੱਲੋਂ ਗੱਲਬਾਤ ਖਤਮ ਤਾਂ ਹੋ ਗਈ ਪਰ 29 ਸਤੰਬਰ ਨੂੰ ਹਰਦਿੱਤ ਸਿੰਘ ਮਲਕ ਜਿਹੜਾ ਸੀ ਅੰਮ੍ਰਿਤਸਰ ਪਹੁੰਚਿਆ। ਉਦੋਂ ਉਹ ਮਗਰੋਂ ਜਾ ਕੇ ਉਹ ਲਾਲ ਬਹਾਦਰ ਸ਼ਾਸਤਰੀ ਨੂੰ 30 ਸਤੰਬਰ ਨੂੰ ਮਿਲਦਾ ਹੈ। ਮਹਾਰਾਜਾ ਪਟਿਆਲਾ ਤੇ ਹਰਦਿੱਤ ਸਿੰਘ ਮਲਕ ਨੇ ਉਸੇ ਦਿਨ ਸਰਕਾਰ ਦੇ ਸਨੇਹ ਲੈ ਕੇ ਫਿਰ ਅੰਮ੍ਰਿਤਸਰ ਪਹੁੰਚੇ। ਅਖੀਰ ਮਾਸਟਰ ਤਾਰਾ ਸਿੰਘ ਜੀ ਨੇ ਜੋ 1 ਸਤੰਬਰ 1961 ਨੂੰ ਹਾਈ ਪਾਵਰ ਕਮਿਸ਼ਨ ਦੀ ਕਾਇਮੀ ਵਾਸਤੇ ਆਪਣੀ ਮੰਗ ਜਿਹੜੀ ਸੀ ਕਹੀ ਸੀ ਉਹ ਮਨਵਾ ਕੇ ਮਲਕ ਹਰਦਿੱਤ ਸਿੰਘ ਤੇ ਮਹਾਰਾਜਾ ਪਟਿਆਲਾ ਅੰਮ੍ਰਿਤਸਰ ਪਹੁੰਚੇ ਤੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਵਿੱਚ ਪੇਸ਼ ਕਰ ਦਿੱਤਾ। ਦਲ ਦੀ ਵਰਕਿੰਗ ਕਮੇਟੀ 90 ਮਿੰਟ ਬਹਿਸ ਬਾਤ ਦਾ ਚੱਲਦਾ ਰਿਹਾ। ਫਤਿਹ ਸਿੰਘ, ਮੁਖਵੈਨ ਸਿੰਘ ਹੋਰ ਕਈ ਮੀਟਿੰਗ ਦੇ ਹਾਜ਼ਰ ਸਨ। ਅਖੀਰ ਵਰਕਿੰਗ ਕਮੇਟੀ ਨੇ ਮਾਸਟਰ ਤਾਰਾ ਸਿੰਘ ਨੂੰ ਵਰਤ ਤੁੜਵਾਉਣ ਦਾ ਫੈਸਲਾ ਦੇ ਦਿੱਤਾ। ਮਾਸਟਰ ਤਾਰਾ ਸਿੰਘ ਜੀ ਨੇ ਜਿਹੜਾ ਮਰਨ ਵਰਤ ਰੱਖਿਆ ਸੀ ਉਹ ਤਕਰੀਬਨ 1.5 ਮਹੀਨਾ ਹੋ ਚੁੱਕਾ ਸੀ ਉਸ ਵੇਲੇ। 15 ਅਗਸਤ ਨੂੰ ਰੱਖਿਆ ਹੋਇਆ ਵਰਤ 48ਵੇਂ ਦਿਨ ਦੇ ਵਿੱਚ 1 ਅਕਤੂਬਰ 1961 ਨੂੰ ਤੇ ਹਾਈ ਪਾਵਰ ਕਮਿਸ਼ਨ ਦਾ ਐਲਾਨ ਹੁੰਦਾ ਹੈ ਤੇ ਮਾਸਟਰ ਤਾਰਾ ਸਿੰਘ ਦਾ ਵਰਤ ਛੱਡਣ ਦਾ ਸਾਰਾ ਅੱਗੇ ਡਰਾਮਾ ਹੁੰਦਾ ਹੈ। ਵੀ 7:00 PM ਮਨਵਰਤ ਦੇ 48ਵੇਂ ਦਿਨ ਮਾਸਟਰ ਤਾਰਾ ਸਿੰਘ ਨੂੰ ਆਪਣਾ ਮਨਵਰਤ ਖਤਮ ਕਰ ਦਿੱਤਾ। ਭਾਰਤ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਦਿਆਂ ਗੱਲ ਕੀਤੀ ਕਿ ਸਰਕਾਰ ਨੇ ਸਿੱਖਾਂ ਨਾਲ ਕੀਤੇ ਜਾਂਦੇ ਵਿਤਕਰਿਆਂ ਸੰਬੰਧੀ ਇੱਕ ਕਮਿਸ਼ਨ ਬਣਾਉਣ ਦਾ ਨਿਰਣਾ ਕਰ ਦਿੱਤਾ ਹੈ। ਇਹ ਕਮਿਸ਼ਨ ਸਿੱਖਾਂ ਦੀਆਂ ਹਰ ਤਰ੍ਹਾਂ ਦੀਆਂ ਸ਼ਿਕਾਇਤਾਂ ਦੀ ਪੜਤਾਲ ਕਰੇ। ਇਹ ਕਮਿਸ਼ਨ ਦੀ ਕਾਇਮ ਕਰਨ ਦੇ ਐਲਾਨੀ ਤੋਂ ਬਾਅਦ ਮਾਸਟਰ ਤਾਰਾ ਸਿੰਘ ਜੀ ਨੇ ਇਹ ਵਰਤ ਜਿਹੜਾ ਸੀ ਖੋਲਿਆ। ਕਮਿਸ਼ਨ ਦੇ ਮੈਂਬਰਾਂ ਦੇ ਨਾਂ ਉਹਨਾਂ ਨੂੰ ਦੱਸ ਦਿੱਤੇ ਗਏ। ਇਸ ਗੱਲ ਦੀ ਕਿਸੇ ਨੇ ਕੋਈ ਨਹੀਂ ਦੱਸੀ ਵੀ ਕਮਿਸ਼ਨ ਦੇ ਮੈਂਬਰ ਕਿਹੜੇ ਰੱਖੇ ਨੇ। ਇਹ ਗੱਲ ਸਾਨੂੰ ਕਿਤੇ ਇਤਿਹਾਸ ਮਿਲਦੀ ਨਹੀਂ। ਪਰ ਜਦੋਂ 31 ਅਕਤੂਬਰ ਨੂੰ ਇਸ ਹਾਈ ਪਾਵਰ ਕਮਿਸ਼ਨ ਦੇ ਮੈਂਬਰਾਂ ਦਾ ਐਲਾਨ ਹੋਇਆ ਤਾਂ ਸਾਰੇ ਹੈਰਾਨ ਹੋ ਗਏ ਵੀ ਇਸ ਵਿੱਚ ਦਾਸ, ਛਾਗਲਾ, ਰਾਮਾ ਸਵਾਮੀ, ਆਇਰ ਇਹ 3 ਮੈਂਬਰ ਉਹਦੇ ਬਣੇ ਜਿਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ। ਅਕਾਲੀਆਂ ਨੇ ਹੁਣੇ ਦਾ ਵਿਰੋਧ ਕੀਤਾ, ਹੁਣ ਕੀ ਹੋ ਸਕਦਾ ਸੀ। ਮਾਸਟਰ ਤਾਰਾ ਸਿੰਘ ਵਰਤ ਤਾਂ ਛੁਡਵਾ ਲਿਆ ਗਿਆ
ਇਹ ਗੱਲ ਕਹਿ ਕੇ ਕਮਿਸ਼ਨ ਬਣਾਉਣ ਦੀ ਗੱਲ ਕਹਿ ਕੇ, ਲੇਕਿਨ ਜੋ ਕਮਿਸ਼ਨ ਬਣਾਇਆ ਗਿਆ ਜੋ ਵਿਰੋਧ ਕਰ ਲਓ ਜੋ ਮਰਜ਼ੀ ਕਰ ਲਓ। ਤੇ ਅਕਾਲੀਆਂ ਨੇ ਇਸਦਾ ਵਿਰੋਧ ਕੀਤਾ ਤੇ ਨਹਿਰੂ ਨੇ ਕਿਹਾ ਸਰਕਾਰ ਦੀ ਮਰਜ਼ੀ ਹੈ ਜਿਹਨੂੰ ਮਰਜ਼ੀ ਮੈਂਬਰ ਬਣਾਵੇ, ਤੁਹਾਡਾ ਇਹਦੇ 'ਚ ਕੀ ਹੈ, ਤੁਸੀਂ ਮੈਂਬਰ ਕਮਿਸ਼ਨ ਦੀ ਗੱਲ ਕੀਤੀ ਹੈ, ਕਮਿਸ਼ਨ ਅਸੀਂ ਬਣਾ ਦਿੱਤਾ ਤੇ ਉਹਦੇ ਨਾਲ ਤੁਹਾਨੂੰ ਇਹਦਾ ਕੀ ਮਤਲਬ ਹੈ। ਮਾਸਟਰ ਜੀ ਨੇ ਕਿਹਾ ਕਿ ਅਗਲੇ ਅਕਾਲੀ ਦਲ ਅਜਿਹੇ ਕਮਿਸ਼ਨ ਦਾ ਬਾਈਕਾਟ ਕਰੇਗਾ। ਹੁਣ ਆਪ ਹੀ ਉਸ ਕਮਿਸ਼ਨ ਦੀ ਅਕੈਡਮੀ ਦੇ ਲਈ ਵਰਨ ਵਰਤ ਛੱਡਿਆ ਤੇ ਆਪ ਹੀ ਅਕਾਲੀ ਦਲ ਹੁਣ ਉਹਦੀ ਬਾਈਕਾਟ ਕਰੇਗਾ। ਆਪਸੀ ਵਿਰੋਧੀ ਸਟੇਟਮੈਂਟਾਂ ਜਿਹੜੀਆਂ ਨੇ ਬਣ ਜਾਂਦੀਆਂ ਨੇ। ਅਕਾਲੀ ਨੌ ਨਵੰਬਰ ਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਰੋਸ ਕੀਤਾ ਤੇ 13 ਨਵੰਬਰ ਨੂੰ ਸ਼ਾਸਤਰੀ ਨੇ ਮੰਨਿਆ ਕਿ ਨਾਂ ਪੇਸ਼ ਹੋਏ ਜਿਹਨਾਂ ਵਿੱਚੋਂ ਜੈ ਪ੍ਰਕਾਸ਼ ਨੇ ਹਾਂ ਨਹੀਂ ਕੀਤੀ, ਬਾਕੀ ਸਰਕਾਰ ਨੇ ਨਾਂ ਨਹੀਂ ਮੰਨੇ। ਸ਼ਾਸਤਰੀ ਨੇ ਕਿਹਾ ਵੀ ਅਸੀਂ ਤਾਂ ਨਾਂ ਪੇਸ਼ ਕੀਤੇ ਸੀ ਪਰ ਜੈ ਪ੍ਰਕਾਸ਼ ਨੇ ਹਾਂ ਕੀਤੀ ਨਹੀਂ, ਬਾਕੀ ਨਾਂ ਅਸੀਂ ਸਰਕਾਰ ਨਹੀਂ ਮੰਨਦੀ। ਅਕਾਲੀ ਕਹਿੰਦੇ ਸਨ ਕਿ ਪਤੰਜਲੀ ਸ਼ਾਸਤਰੀ, ਰਾਮਾ ਸਵਾਮੀ, ਮੁਰਲੀਧਰ ਤੇ ਜੈ ਪ੍ਰਕਾਸ਼ ਨਾਰਾਇਣ ਦੇ ਨਾਂ ਜਿਹੜੇ ਸਨ ਉਹ ਪਾਲੇ ਜਾਣ। ਬਲਕਿ ਹਰਦੇਵ ਸਿੰਘ ਜੀ ਮਹਾਰਾਜਾ ਪਟਿਆਲਾ ਨੇ ਅਕਾਲੀ ਦਲ ਦੇ ਸਟੈਂਡ ਦੀ ਤਰਦੀਦ ਹੀ ਨਹੀਂ ਕੀਤੀ ਜਾ ਕੇ। ਇਹ ਤੋਂ ਸਪਸ਼ਟ ਹੈ ਕਿ ਇਹ ਨਾ ਮੰਨੇ ਕਿ ਇਹ ਨਾਂ ਜਿਹੜੇ ਨਾ ਮੰਨੇ ਨਹੀਂ ਸੀ ਜਾਣੇ। ਅਖੀਰ ਅਕਾਲੀ ਦਲ ਨੇ ਇਸ ਹਾਈ ਪਾਵਰ ਜਿਹੜਾ ਕਮਿਸ਼ਨ ਸੀ ਉਹਦਾ ਬਾਈਕਾਟ ਦਾ ਐਲਾਨ ਕਰ ਦਿੱਤਾ। 9 ਨਵੰਬਰ 1961 ਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਜਿਹਦੇ ਵਿੱਚ ਬਾਈਕਾਟ ਕਰਨ ਦਾ ਮਤਾ 6-13 ਵੋਟਾਂ ਦੇ ਨਾਲ ਪਾਸ ਕਰ ਦਿੱਤਾ ਗਿਆ। 6 ਬੰਦਿਆਂ ਨੇ ਕਿਹਾ ਨਹੀਂ ਠੀਕ ਹੈ, 13 ਨੇ ਕਿਹਾ ਨਹੀਂ ਇਹਦਾ ਬਾਈਕਾਟ ਕਰਨਾ ਚਾਹੀਦਾ ਹੈ, ਉਹਦਾ ਬਾਈਕਾਟ ਕਰ ਦਿੱਤਾ ਗਿਆ। ਦਲ ਦੇ ਵੱਲੋਂ ਕੱਲ ਬਾਈਕਾਟ ਕਰਨ ਦੇ ਬਾਵਜੂਦ ਵੀ ਕਮਿਸ਼ਨ ਨੇ ਆਪਣਾ ਕੰਮ ਕਰਨਾ ਜਾਰੀ ਰੱਖਿਆ। ਅਕਾਲੀ ਦਲ ਨੇ ਦੋਸ਼ ਲਾਇਆ ਕਿ ਇੱਕ ਮੈਂਬਰ ਸ਼ਾਂਗਲਾ ਨੂੰ ਸੈਂਟਰ ਵਿੱਚ ਵਜ਼ੀਰ ਬਣਾਉਣ ਦਾ ਭਰੋਸਾ ਦਿੱਤਾ ਗਿਆ ਹੈ ਜਿਹੜਾ ਕਿ ਬਾਅਦ ਵਿੱਚ ਠੀਕ ਵੀ ਸਾਬਤ ਹੋਇਆ, ਉਹਨੂੰ ਵਜ਼ੀਰ ਬਣਾ ਵੀ ਦਿੱਤਾ ਗਿਆ। ਦੂਜਾ ਮੈਂਬਰ ਜਿਹੜਾ ਹੈ ਉਹ ਸੈਂਟਰ ਦੇ ਵਿੱਚ ਵਜ਼ੀਰ ਅਸ਼ੋਕ ਜੈਨ ਦਾ ਸਹੁਰਾ ਹੈ। ਇਹ ਦੋਵਾਂ ਅਕਾਲੀ ਦਲ ਦੇ ਜਿਹੜੇ ਸ਼ੱਕ ਜ਼ਾਹਰ ਕੀਤੇ ਸਨ ਕਮਿਸ਼ਨ ਦੇ ਬਾਰੇ ਉਹ ਸਹੀ ਸਾਬਤ ਹੋ ਗਏ। ਅਕਾਲੀ ਦਲ ਦੀ ਜਿਹੜੀ ਸੋਚ ਸੀ ਇੱਥੇ ਠੀਕ ਸੀ ਕਿ ਸਰਕਾਰ ਨੇ ਉਹੀ ਬੰਦੇ ਰੱਖੇ ਸੀ ਜਿਹੜੇ ਸਰਕਾਰ ਦੀ ਮੈਂ ਬੋਲੀ ਜਿਹੜੇ ਕਰਦੇ ਹਨ। ਇਹਦੀ ਕਮਿਸ਼ਨ ਦੀ ਪਹਿਲੀ ਬੈਠਕ 3 ਦਸੰਬਰ 1961 ਨੂੰ ਹੁੰਦੀ ਹੈ। 23 ਜਨਵਰੀ 1962 ਨੂੰ ਗੋਪਾਲ ਸਿੰਘ ਦਰਦੀ ਕਮਿਸ਼ਨ ਅੱਗੇ ਪੇਸ਼ ਹੋਇਆ। ਉਸਨੇ ਕਮਿਸ਼ਨ ਨੂੰ ਇੱਕ ਮੈਂਬਰੇਟਮ ਦਿੱਤਾ ਕਿ ਸਿੱਖਾਂ ਨਾਲ ਕੋਈ ਵਿਤਕਰਾ ਹੀ ਨਹੀਂ ਹੋ ਰਿਹਾ। ਇਹਦਾ ਇਨਾਮ ਮਿਲਿਆ ਗੋਪਾਲ ਸਿੰਘ ਦਰਦੀ ਨੂੰ, ਮੈਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਗਿਆ, ਨਾਮਜ਼ਦ ਕਰ ਦਿੱਤਾ ਗਿਆ। ਜਦੋਂ ਆਪਣੇ ਹੀ ਤੁਹਾਡੇ ਦੁਸ਼ਮਣ ਹੋ ਜਾਣ ਤਾਂ ਫਿਰ ਰਾਖਾ ਕੌਣ ਹੈ, ਖਿਆਲ ਕਰਨ ਦੀ ਲੋੜ ਹੈ। ਕਰਤਾਰ ਸਿੰਘ ਚਾਵਲਾ ਐਡਵੋਕੇਟ ਪੇਸ਼ ਹੋਇਆ ਜਿਹਨੂੰ ਸਰਕਾਰੀ ਫਾਈਲਾਂ ਵੇਖਣ ਦੀ ਇਜਾਜ਼ਤ ਮੰਗੀ, ਉਹਨਾਂ ਇਨਕਾਰ ਕਰ ਦਿੱਤਾ। ਦਰਦੀ ਨੂੰ ਤਾਂ ਕੈਰੋ ਨੇ ਭੇਜਿਆ ਸੀ ਪਰ ਕਰਤਾਰ ਸਿੰਘ ਪੰਥਕ ਜੋਸ਼ ਨਾਲ ਪੇਸ਼ ਹੋਇਆ ਸੀ, ਉਹਨਾਂ ਦਾ ਆਪਸੀ ਫਰਕ ਸੀ। ਜਿਹੜਾ ਪੰਥਕ ਜੋਸ਼ ਨਾਲ ਪੇਸ਼ ਹੋਇਆ ਸਰਕਾਰ ਨੇ ਉਹਨੂੰ ਫਾਈਲਾਂ ਵੀ ਨਹੀਂ ਦਿਖਾਈਆਂ ਤੇ ਜਿਹੜਾ ਕੈਰੋ ਨੇ ਭੇਜਿਆ ਸੀ ਉਹ ਰਾਜ ਸਭਾ ਦਾ ਮੈਂਬਰ ਨਾਮਜ਼ਦ ਹੋ ਗਿਆ। ਕਮਿਸ਼ਨ ਨੇ 9 ਫਰਵਰੀ ਨੂੰ ਆਪਣੀ ਰਿਪੋਰਟ ਪੇਸ਼ ਕਰਤੀ ਜਿੱਥੇ ਉਹ ਚ ਲਿਖਤਾ ਕਿ ਮਾਸਟਰ ਤਾਰਾ ਸਿੰਘ ਤਾਂ ਸਿੱਖ ਸਟੇਟ ਚਾਹੁੰਦਾ ਹੈ, ਸਿੱਖਾਂ ਨਾਲ ਕੋਈ ਵਿਤਕਰਾ ਨਹੀਂ ਹੋ ਰਿਹਾ। ਹੈਰਾਨੀ ਦੀ ਗੱਲ ਹੈ ਕਿ ਕਮਿਸ਼ਨ ਨੇ ਮਾਸਟਰ ਤਾਰਾ ਸਿੰਘ ਬਾਰੇ ਇਹ ਫੈਸਲਾ ਕਿਵੇਂ ਲਿਖਿਆ ਕਿ ਮਾਸਟਰ ਤਾਰਾ ਸਿੰਘ ਨੇ ਕਮਿਸ਼ਨ ਨੂੰ ਨਾ ਤਾਂ ਲਿਖਤੀ ਬਿਆਨ ਦਿੱਤਾ ਤੇ ਨਾ ਹੀ ਉਹ ਆਪ ਪੇਸ਼ ਹੋਇਆ। ਇਸ ਤੋਂ ਪਤਾ ਲੱਗਦਾ ਕਿ ਸਰਕਾਰ ਨੇ ਕਮਿਸ਼ਨ ਦੇ ਮੈਂਬਰ ਇੱਕ ਸਾਜਿਸ਼ ਅਧੀਨ ਹੀ ਬਣਾਏ ਸਨ। ਨਾ ਤਾਂ ਮਾਸਟਰ ਤਾਰਾ ਸਿੰਘ ਜੀ ਪੇਸ਼ ਹੋਏ, ਨਾ ਉਹਨਾਂ ਨੇ ਕੋਈ ਬਿਆਨ ਦਿੱਤਾ, ਨਾ ਹੀ ਕਮਿਸ਼ਨ ਨੂੰ ਕਿਹਾ, ਤੇ ਕਮਿਸ਼ਨ ਨੇ ਰਿਪੋਰਟ ਚੁੱਕ ਕੇ ਬਣਾ ਦਿੱਤੀ ਕਿ ਮਾਸਟਰ ਤਾਰਾ ਸਿੰਘ ਸਟੇਟ ਦੀ ਮੰਗ ਕਰਦਾ, ਉਹਦਾ ਪੰਜਾਬੀ ਸੰਵਿਧਾਨ ਕੋਈ ਲੈਣਾ ਦੇਣਾ ਨਹੀਂ। ਇਹ ਇਤਿਹਾਸ ਜਿਹੜਾ ਹੈ ਇਹ ਇਸ ਤਰ੍ਹਾਂ ਤੁਰਦਾ ਅਖੀਰ ਅੱਗੇ ਨੂੰ ਤੁਰਿਆ ਜਾਂਦਾ ਹੈ ਤੇ ਪੰਜਾਬੀ ਸੂਬੇ ਦਾ ਮੋਰਚਾ ਅੱਧ ਵਿਚਾਲੇ ਅਜੇ ਲਟਕਿਆ ਜਾਂਦਾ ਹੈ। ਸਾਰੀ ਕਮੇਟੀ ਕੈਰ ਪੂਰੀ ਤਰ੍ਹਾਂ ਜਿਹੜੀ ਸੀ, ਅਸਲ ਚ ਕਹਾਣੀ ਕੀ ਹੈ ਕਿ ਜਿਹੜਾ ਮੋਰਚਾ ਲੱਗਾ ਉਹਦੇ ਵਿੱਚੋਂ ਕਮਜ਼ੋਰੀ ਦਾ ਕਾਰਨ ਸੀ ਕਿ ਮੋਰਚਾ ਕਮੇਟੀ ਕੈਰੋ ਨੂੰ ਪੂਰੀ ਤਰ੍ਹਾਂ ਖ਼ਬਰਾਂ ਦਿੰਦੀ ਸੀ। ਫਤਿਹ ਸਿੰਘ ਅਕਾਲ ਤਖ਼ਤ ਉੱਪਰ ਚੜ੍ਹ ਕੇ ਬੈਠਾ ਰਿਹਾ, ਮੋਰਚੇ ਵਿੱਚ ਬੇਹਿਸਾਬਾ ਗਵਨ ਹੁੰਦਾ ਰਿਹਾ, ਅੰਨੀ ਲੁੱਟ ਮਚੀ ਰਹੀ, ਮੋਰਚੇ ਦੀਆਂ ਸਾਰੀਆਂ ਖੁਫੀਆਂ ਗੱਲਾਂ ਵੀ ਸਰਕਾਰ ਦੇ ਤੱਕ ਪਹੁੰਚਦੀਆਂ ਰਹੀਆਂ ਤੇ ਫਤਿਹ ਸਿੰਘ ਦਾ ਵਰਤ ਗਲਤ ਸਾਬਤ ਹੋਇਆ, ਮਾਸਟਰ ਤਾਰਾ ਸਿੰਘ ਦਾ ਵਰਤ ਵੀ ਗਲਤ ਸਾਬਤ ਹੋਇਆ। ਕਸੂਰ ਫਤਿਹ ਸਿੰਘ, ਮਾਸਟਰ ਤਾਰਾ ਸਿੰਘ, ਇਹ ਜਿੰਨੇ ਮੈਂਬਰ ਉਸ ਵੇਲੇ ਸਨ ਇਹ ਸਾਰੇ ਉਸ ਵੇਲੇ ਆਪੋ ਦੇ ਵਿੱਚ ਇਹਨਾਂ ਦਾ ਚੰਗਾ ਜਿਹੜੇ ਸੀ ਇਹ ਕਹਿ ਲਵਾਂ ਕਿ ਫੁੱਟ ਦਾ ਬੀਜ ਜਿਹੜਾ ਸੀ ਇਹਨਾਂ ਦੇ ਵਿੱਚ ਬੀਜਿਆ ਗਿਆ ਔਰ
सिख संगत कुरबानिया बेमिसाल इतिहास भी जिहड़ा सी उह बणिया। तकरीबन 60,000 तों वध सिख अपने टब्बरां अपनी जमीना अपनी दुकाना अपने कारोबार अपने घर घाट की परवाह किए बिना जेलों में जाके बैठ गए। वो किसान बेचारे जिमीदार जिहड़े हल वाह के रोटी अपने टब्बर नूं खवाउंदे सन, वह दुकानदार जिन्हां दीआं कोई निक्कियां निक्कियां हट्टियां चलदियां सन, वह मुलाजम जिन्हां दी नौकरी दे सिरां ते घरां दे गुजारे सन, वह पंथ की खातर आप तां जेलों में पंथ की एक आवाज़ से जेलों में चले गए। यह मोर्चा अकाली वर्करां की जित सी पर अकाली आगुआं की पूरी तरह हार सी। दूजे पासे ये कह सकते हैं कि ये विच अकाली वर्करां की जित सी क्योंकि अकाली वर्करां में जोश ही इन्ना सी कि हर बंदा इत्थों कुरबान होने लई तैयार सी। दूजे पासे अकाली आगुआं दा फुट ते गवन ते होर जिहड़ा किरदार सी उह सामने उगड़ के आउंदा है। अगे श्रोमणी अकाली दल की खतरनाक फुट पैदा होंदी है। ये असी विचारां जिहड़ियां हन अगले क्लास करांगे। अज की क्लास में हुई भुलां की आप पासों खिमा चाहता हाँ क्योंकि इतिहास के पन्ने ऐसे हैं जिन्हों छू दिल भी करता है कि काला इतिहास सुना के असं की खटांगे, पर फिर लगता है कि इस इतिहास तो सानू सीध लैनी चाहिए है। जे इतिहास भी सानू ना पता होया तो फिर शायद ये धोखे ये ठगियां साढ़े नाल फिर दोहराइया जांदियां रहन, असीं फिर उन्होंने ठगियों में फस के ही कित कौम का सौदा ना कर बैठीए। इस वास्ते इस इतिहास की जानकारी होनी भी जरूरी है। इस इतिहास में काला इतिहास जो कह सकते हाँ ये फुट का इतिहास जोड़ा है ये बारे सू सीध लैन की लड़ है कि सू कि सचेत होने की लड़ है, साड़ी सोच किन्नी दूर तक जानी चाहिए है, साड़ी सोच का दायरा किन्ना विशाल होना चाहिए है, कौमी आगू किहोजे होने चाहिए हैं, उन्होंने सोच कितने तक जानी चाहिए है, सिर्फ अपने तक सीमित नहीं, कौम का भविख कि वधिया बनेगा, ये सारिया सोचा वो तो जन्म लेंदियां हैं। अज की विचार करदे हुई भुलां भी आप पासों खिमा मंग रहा हाँ। फतेह की सांझ करो जी। वाहगुरु जी का खालसा वाहगुरु जी की फतेह।